जस्टी वेख रहे दर्शकों का स्वागत है। मैं हाँ गगनदीप चौहान, तुसीं वेख रहे हो प्रोग्राम अज दा मुद्दा। दर्शकों अज दा मुद्दा दे विच असीं जिस मसले ते गल करन जा रहे हां, किसानी अंदोलन दे नाल जुड़िया। किसानी अंदोलन दे विच लगातार 80 दिन तों वध हो चुके इस अंदोलन नूं शुरू होए, ते हुण जिहड़ा हैगा इक अजिहा दौर चल रहा है जदों रोज़ाना जिहड़ा हैगा किसे ना किसे ते पुलिस वल्लों केस दर्ज करन दी खबर जिहड़ी हैगी उह सुरखियां बन रही है। भावें उह किसान अंदोलन दे विच बैठे हुए किसान आगू होण या फिर उहनां नूं हिमायत करन वाले जिहड़े उहनां दे सपोर्टर ने, उह वख-वख जथेबंदियां दे नाल जुड़े हुए लोग ने, वख-वख एक्टिविस्ट ने, उहनां ते जिहड़ा हैगा मामले जिहड़े दर्ज किए जा रहे हैं। और पर्टिकुलरली जिहड़ा सोशल मीडिया से जिस तरीके एक तिखी नज़र जिहड़ी हैगी है, या कह लिया जाए कि एक सख्त जिहड़े हैगे सख्त रवैया सरकार ने अपनाया होया है, और उसनों लैके जिस तरीके की कार्रवाई की जा रही है, उस सब दे विचाले जिहड़ा हैगा सवाल एको समझने की कोशिश करांगे कि केसां दे नाल अंदोलन ते की असर। सो केसां नाल अंदोलन ते की असर, इस नूं समझण दी कोशिश करांगे। पर उस तों पहलां तुहानूं इह दस्सदी कि अज्जे मुद्दा असीं कर क्यों रहे हां, ग्राफिकल तुहानूं दस रहे हां, दिल्ली दे बॉर्डरां ते किसान अंदोलन दे केसां दा परछावा पै रहा है। किसान आगूआं सने कई किसान हिमायतियां ते दर्ज होए ने इह केस। इस दे नाल ही संयुक्त किसान मोर्चा ने वकील फॉर फार्मर दा गठन किया। किसानों नूं हिदायतां ने बिना वकील नोटिस ना दिओ, नोटिस दा जवाब देना तां वकीलां नूं नाल लैके जाओ। इस दे नाल ही कहा गया कि मजदूर कारकुन जिहड़े हैगे नौदीप कौर, उस मामले में भी उसका ही मामला जिहड़ा हैगा देश विदेश में उठ रहा है। तो लाल किला कांड तो बाद जांच एजेंसियां ने शिकंजा कसिया सीगा, जिस तों बाद ये सारी कार्रवाई हो रही है। विदेशों तो देश के खिलाफ साजिश नूं आधार बना के मामले दर्ज किए गए हैं। दिशा रवि, निकिता जैकब ते शांतनु दे विरुद्ध घेरा जिहड़ा हैगा वह कसया गया है। यह सारिया वजह ने जिस करके असीं ये चर्चा कर रहे हैं, किसान अंदोलन ते केस जिहड़ा हैगा इसनूं समझण की कोशिश कर रहे हैं। तो इस मसले पर जिहड़ा हैगा असीं चर्चा करांगे, इस मुद्दे नूं समझण की कोशिश करांगे। बेहद खास मेहमान साडे नाल मौजूद ने, साडे नाल जुड़ रहे हैं, उन्होंने थोड़ा तारुफ करवा रहे हैं। साडे नाल मौजूद ने सोशल एक्टिविस्ट सोशियोलॉजिस्ट प्रोफेसर मनजीत सिंह जी। प्रोफेसर बहुत बहुत स्वागत है थोड़ा अज्ज दा मुद्दा दे विच। बहुत बहुत धन्यवाद गगन जी। सर सब तो पहला ये समझण की कोशिश करांगे कि जिहड़ा प्रेजेंट सिनेरियो हैगा किसी भी डेमोक्रेटिक कंट्री दे विच, जिथे सुप्रीम कोर्ट भी यह कहती हो कि प्रोटेस्ट करना हर किसी का राइट है, उस सब दे विचाले जिहड़े केसिस जिहड़े दर्ज किए जा रहे हैं, और उस दे विच भी एक्टिविस्ट जिहड़े ने उन्होंने जिस तरीके टारगेट किया जा रहा है, किस तरीके इसनों असी वेखिए, किस तरीके समझिए? गगन जी, ये तो बड़ी साफ गल है कि जदों दा रंजन गगोई ने अज बयान दिता, उन्हें तहलका मचा दिता कि जिहड़ा सुप्रीम कोर्ट दे विच भी सब कुछ ठीक नहीं है। जो ये गल कही तो इतों तुसी अंदाजा ला सकते हैं कि जिथे सब कुछ नहीं है, जो वह भी गल ये गल कह रहे हैं कि जिहड़ा साडा बेसिक राइट है, जिथे कुछ नहीं उम्मीद की जा सकती, वह बेउम्मीदी जगह चो भी ये बयान आ रहे हैं, जो उन्होंने फैसले आ रहे हैं कि जिहड़ा पीसफुल प्रोटेस्ट करना वो लोगों का अधिकार है। ये गल भी करना यदा अपने आप च मतलब यह है कि कितना कितने उस अधिकार को चुनौती पै रही है, उसनों खोया जा रहा। नहीं तो पीसफुल जिहड़ा किसी भी कंट्री जिहड़ा डेमोक्रेटिक कंट्री है, जिहड़ा संविधान दे विच सारा कुछ उन्होंने लिखिया होया, उहदे बारे चर्चा होनी वह जरूरी है, नहीं जरूरी है, अपने आप च सवालिया चिन्ह खड़े करता है कि कितना कितने शायद इस गल की भी अहमियत बन गई है कि पीसफुल कोई प्रोटेस्ट होने देना या नहीं देना, जे हो गया कामयाब तो उसकी की अहमियत हैगी। इहो जिहियां गल्लां चल रही जिस तरह तुसी अपनी जिहड़ा जिहड़ा ये बयान दिता है कि सुप्रीम कोर्ट भी सब कुछ ठीक नहीं है, तुसी कह रहे हो गोगोई जी ने ये बयान दिता है, कितने हुण उन्हां नूं तां नहीं कितने ये कह दिता जाएगा कि वह भी देश द्रोही ने? मेरा ख्याल उन्ना क जुर्त नहीं करनगे क्योंकि इन्हां नूं उन्हां कोल बहुत ट्रेंड है ना, बहुत वड्डा अजकल ट्रेंड है ना, क्वेश्चन मार्क जेकर तुसी लांदे हो किसी चीज ते तां देश द्रोही। मैं गल तुहाडी ठीक हैगी है, पर उन्हां दा इन्ना ज्यादा सरकार ते एहसान हैगा, जिस तरीके नाल राम मंदिर दा सारा फैसला उन्हां दे हत्थीं होया, जिस तरीके नाल 46 दिनां दे कुछ की दिनां दे बाद, मैनूं एग्जैक्ट डेट नहीं याद है, 4 महीने 10 हां 4 महीने 10 दिनों के बाद ही तुरंत उन्हें राज्यसभा के मैंबर च भी लिया गया। मेरा ख्याल ये पहला राज्यसभा का मैंबर रंजन गगोई होंगे जिन्होंने शेम शेम जेड़े दे नारियां दे नाल स्वागत किया गया। इस तरीके नाल वो एक आपस में उन्हों का एक एहो जी अंडरस्टैंडिंग घट्टो घट जरूर हैगी है कि वह उत्थे तक तो नहीं पहुंचे, पर उन्होंने वालों एक कह देना, तुम्हें याद है कि रंजन गगोई उन्हों चौवे जजा के जिन्हां ने एक बार प्रेस कॉन्फ्रेंस करके दो ढाई साल पहला किया सी, उदों भी वही गल हुई सी कि इत्थे काफी कुछ गड़बड़ है, रोस्टम दा इशू उठा सीगा। बिल्कुल बिल्कुल, प्रेस का ये पहली बारी होया सीगा सुप्रीम कोर्ट की हिस्ट्री च के जिहड़े सिटिंग जज आ उह इहो जिहा प्रेस कॉन्फ्रेंस करके दसण लोकां दे विच चानणा पाउण
कि काम अंदर काफी गड़बड़ है। तो उन्होंने अज का स्टेटमेंट अपने आप च काफी तहलका मचाने वाली गल मैं कहूंगा, छोटी गल नहीं। रंजन गोगोई वालों कहना कि सानू ध्यान देने की लोड़ हैगी है, इसे करके ये अहमियत बढ़ जाती है। इतों यह भी एक लगती है गल कि जिथे एक पासे जिहड़े लोगों के मुढ़ले फंडामेंटल ह्यूमन राइट्स है, जिन्हें कहने कि उन्होंने प्रोटेस्ट करन दा, बोलन दा, लिखन दा, कम्यूनीकेट करन दा, सच बोलन दा, ये सारे इकट्ठे होण दा ये अधिकार हैगा आ, उस ते हमला जिहड़ा हुण दिख रहा जिस पद्धर दे उत्ते ता ये कुदरती है कि ये जिहड़ियां गल्लां इंस्टीट्यूशन वीक होना ये अपने आप दे विच एक कि जिथे फिर लोग जो इस तरह ही होगा जिथे इंसाफ लैन जाना जो मंदिर दियां भी कंधा ढही जांदियां आ जां ओह भी बोधे हो ही जांदे आ जिथे जाके ते उन्हां दे राइट्स दा प्रोटेक्ट होना सी। तां इसे करके मैं कहिंदा कि इहदी इंपोर्टेंस बणदी आ, पर नालों नाल ही खतरा बहुत बन गया आ इस वेले कि जे पुलिस तुहाडी पक्षपाती स्टेट दे नाल रल के चलूगी, ब्यूरोक्रेसी भी उस तरीके नाल जो अपने हिज मास्टर दी वॉइस बन के चलूगी, ते जे कोर्टां कचहरियां अलग तौर ते नहीं चलणगियां ओह भी सरकार दे वड्डे जिहड़े मुख लीडर है उन्हां दी अख चमकदी देख के फैसले देणगियां, तां फिर डिक्टेटरशिप ते हो ही गई। होर डिक्टेटरशिप की हुंदी आ, तानाशाही ते रूल हो ही गया। उसे ही परिपेख दे विच जिन्ने भी हुण केस बन रहे आ, और जिथे भी बच्चियां नूं जिहड़ा तुसीं हुणे ना लिया हरास किया जा रहा, सारी दुनिया इस नूं देख रही है, सारी दुनिया थू थू कर रही है। हाँ जी गगन प्रोफेसर साहब, तानाशाही जे हुंदी शायद मैनूं ते तुहानूं इस तरीके गल करन दा शायद राइट ना वी रहिंदा। ਆਪਾਂ ਪ੍ਰੋਪਰ ਇਹਨੂੰ ਕਹਿ ਦਈਏ ਕਿ ਹੁਣ ਤਾਨਾਸ਼ਾਹੀ ਹੋ ਗਈ ਹੈ ਜਾਂ ਉਸ ਵੱਲ ਅਸੀਂ ਵਧ ਰਹੇ ਹਾਂ। ਬਸ ਤੁਸੀਂ ਵੇਟ ਹੀ ਕਰੋ, ਮੈਂ ਤੇ ਜਦੋਂ ਰੋਜ਼ ਹੀ ਇੱਥੇ ਇਹ ਗੱਲ ਕਹਿੰਦਾ ਆ ਤੇ ਬੋਲਦਾ ਆ ਤੇ ਮੈਨੂੰ ਇਹ ਗੱਲ ਦੀ ਪੱਕਾ ਹੀ, ਅੱਜ ਵੀ ਮੈਂ ਕਿਸੇ ਨਾਲ ਮਤਲਬ ਕੋਈ ਬੰਦੇ ਬੈਠੇ ਸੀ, ਮੈਂ ਕਹਿੰਦੇ ਜੀ ਟੀਵੀਆਂ ਤੇ ਬਹੁਤ ਟਾਈਮ ਦਿੰਦੇ, ਮੈਂ ਕਿਹਾ ਦੇ ਲੈਣੇ ਆ ਜਿੰਨਾ ਕਿ ਦੇ ਹੁੰਦਾ, ਕਿਸੇ ਨਾ ਕਿਸੇ ਦੇਣ ਤੇ ਆ ਸਾਰਿਆਂ ਨੂੰ। ਅਸੀਂ ਦੇਖ ਰਹੇ ਸਾਡੇ ਸਾਹਮਣੇ ਕੀ ਰੋਜ਼ ਚੰਦ ਚੜ ਰਹੇ ਆ, ਕੋਈ ਬਹਾਨਾ ਪਾ ਕੇ UAPA ਲਾਉਣਗੇ ਜਾਂ NIA ਪਿੱਛੇ ਲਾਉਣਗੇ ਜਾਂ ਹੋਰ ਕੁਝ ਨਹੀਂ, ਤੇ ਕੋਈ ਇਧਰ ਉਧਰੋਂ ਹੋਰ ਕੋਈ ਇੰਟੈਲੀਜੈਂਸ ਏਜੰਸੀ ਲਾ ਕੇ, ਕਿਉਂਕਿ ਇੱਥੇ ਇਹ ਥੋੜੀ ਆ ਕੋਈ ਸੱਚ ਦਾ ਕੇਸ ਬਣਾਉਣਾ। ਜੇ ਲੋਕਾਂ ਦੇ ਕੰਪਿਊਟਰਾਂ ਅੰਦਰ ਗਲਤ ਮੇਲਾਂ ਪਾ ਕੇ ਉਹਨੂੰ ਗਾਂ ਫਾਰਵਰਡ ਵੀ ਕਰ ਦਿੱਤਾ ਜਾਂਦਾ ਫੋਲਡਰ ਦਾ ਫੋਲਡਰ ਅੰਦਰ ਪਾ ਕੇ, ਤੇ ਇਦੋਂ ਵੱਧ ਤੁਹਾਨੂੰ ਹੋਰ ਕੀ ਚਾਹੀਦਾ? ਕੀ ਹੈ ਦੇਸ਼ ਹੈ ਕੋਈ? ਬਿਲਕੁਲ ਬਿਲਕੁਲ ਬਿਲਕੁਲ, ਜਿਹੜਾ ਫਾਂਸੀ ਦੀ ਸਜ਼ਾ ਕਿਉਂ ਨਹੀਂ ਹੁੰਦੀ ਜਿਨ੍ਹਾਂ ਲੋਕਾਂ ਨੇ, ਜਿਸ ਪਾਸੇ ਤੁਸੀਂ ਲੈ ਕੇ ਜਾ ਰਹੇ ਹੋ ਭੀਮਾ ਕੋਰੇਗਾਉਂ ਵਾਲਾ ਜਿਹੜਾ ਕੇਸ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਜਿਸ ਦੀ ਇਸ ਵੇਲੇ ਇੰਟਰਨੈਸ਼ਨਲ ਲੈਵਲ ਤੇ ਵੀ ਚਰਚਾ ਹੋ ਰਹੀ ਹੈ। ਬਿਲਕੁਲ ਮੈਂ, ਹਾਂ ਬਿਲਕੁਲ ਮੈਂ ਉਹਨਾਂ ਦੀ ਗੱਲ ਕਰ ਰਿਹਾ ਹਾਂ ਕਿ ਕਿਵੇਂ ਉਹਨਾਂ ਦੇ ਕੰਪਿਊਟਰ ਦੇ ਵਿੱਚ ਉਹਨਾਂ ਨੇ ਵਾਇਰਸ ਦੇ ਰਾਹੀਂ ਉਹਦੇ ਸਾਰੇ ਪ੍ਰੋਗਰਾਮ ਨੂੰ ਕੰਟਰੋਲ ਕੀਤਾ, ਉਹਦੇ 'ਚ ਖੁਦ ਮੇਲਾਂ ਪਾਈਆਂ ਗਈਆਂ, ਫਿਰ ਉਹ ਜ਼ਬਤ ਕਰਕੇ ਫਿਰ ਮੇਲਾਂ ਦਾ ਪ੍ਰੂਫ ਬਣਾਇਆ ਗਿਆ, ਔਰ ਕਿਹਨੇ ਕੋਈ ਨਹੀਂ ਗਿਆ। ਤੇ ਚੰਗੇ ਭਲੇ ਬੰਦੇ ਜਿਹੜੇ ਹਾਲ ਦਵਾਈ ਦੇ ਰਹੇ ਇੰਨੇ ਚਿਰ ਦੇ ਕਿ ਦੇਖੋ ਬਈ ਇਹ ਜਿਹੜਾ ਸੁਧਾ ਭਾਰਦਵਾਜ ਆ, ਨਵ ਲੱਖਾ ਆ, ਹੋਰ ਸਾਰੇ ਆਪਾਂ ਵਰਵਰਾ ਰਾਓ ਵਾ, ਕਿੰਨੇ ਹੋਰ ਬੰਦੇ ਆਪਾਂ ਕਿਹੜਾ ਤੇਲ ਤੁੰਬੜੇ ਹੈਗੇ ਆ ਜਿਹੜੇ ਦਲਿਤ ਸਕਾਲਰ ਹੈ, ਹੋਰ ਵੀ ਕਾਫੀ ਬੰਦੇ ਹੈਗੇ। ਇਹ ਸਾਰਿਆਂ ਦਾ ਹੀ ਤੁਸੀਂ ਇਹ ਦੇਖ ਲਓ ਕਿ ਇਸੇ ਤਰੀਕੇ ਨਾਲ ਉਹ ਮੇਲਾਂ ਦੇ ਸੰਬੰਧ 'ਚ ਇਹਨਾਂ ਦਾ ਆਹ ਸੰਬੰਧ ਆ, ਇਹਨਾਂ ਦਾ ਅੱਤਵਾਦ ਨਾਲ ਜਾਣੀ ਇਉਂ ਸਮਝਦੇ ਕਿ ਦੇਖੋ ਪ੍ਰਧਾਨ ਮੰਤਰੀ ਨੂੰ ਮਾਰਨ ਦੀ ਸਾਜ਼ਿਸ਼ ਸੀਗੀ ਜੀ, ਕੰਪਿਊਟਰ ਦੇ ਅੰਦਰੋਂ ਫੜੀ ਗਈ। ਪਰ ਸਰ ਸਵਾਲ ਤਾਂ ਫਿਰ ਸਰ ਇੱਥੇ ਇਹ ਵੀ ਹੈ ਨਾ ਕਿ ਜਿਹੜੇ IAS IPS ਅਧਿਕਾਰੀ ਜਿਹੜੇ ਪ੍ਰੈਸ ਕਾਨਫਰੰਸ ਕਰਦੇ ਨੇ, ਬੇਸ਼ੱਕ ਉਹ ਦਿੱਲੀ ਪੁਲਿਸ ਦੇ ਅਧਿਕਾਰੀ ਹੋਣ, ਜਦੋਂ ਉਹ ਇਸ ਤਰ੍ਹਾਂ ਦੇ ਇਲਜ਼ਾਮ ਬੜਾ ਪਬਲਿਕਲੀ ਡਿਕਲੇਅਰ ਕਰ ਰਹੇ ਨੇ, ਮੀਡੀਆ ਵਿੱਚ ਲੈ ਜਾ ਕੇ ਕਰ ਰਹੇ ਨੇ, ਫਿਰ ਕੀ ਮੰਨ ਲਿਆ ਜਾਵੇ ਕਿ ਜਿਹੜਾ ਅਸੀਂ ਇਹ ਕਹਿ ਰਹੇ ਕਿ ਡੈਮੋਕ੍ਰੇਸੀ ਦੇ ਜਿਹੜੇ ਚਾਰ ਪਿੱਲਰ ਹੁੰਦੇ ਆ, ਉਸ ਦੇ ਵਿੱਚ ਜਿਹੜੀ ਕਾਰਜਪਾਲਿਕਾ ਹੈਗੀ ਹੈ ਉਹ ਵੀ ਕਿਤੇ ਨਾ ਕਿਤੇ ਫੁੱਲ ਫਲੈਜ ਜਿਹੜਾ ਹੈਗਾ ਇਸ ਪ੍ਰੈਸ਼ਰ ਵਿੱਚ ਆ ਚੁੱਕੀ ਹੈ, ਔਰ ਉਹ ਕਰੀਮ ਜਿਹੜੀ ਇਹ ਮੰਨਿਆ ਜਾਂਦਾ ਕਿ ਦੇਸ਼ ਦੇ ਸਿਸਟਮ ਨੂੰ ਚਲਾਉਂਦੀ IAS IPS ਲੋਬੀ, ਉਹ ਟੋਟਲੀ ਆਪਣੇ ਫਰਜ਼ ਤੋਂ ਪਿੱਛੇ ਹਟ ਰਹੀ ਹੈ। ਦੇਖੋ ਇਹਨਾਂ ਨੇ ਖੁਦ ਆਪਣੇ ਜਿਹੜੇ ਅਧਿਕਾਰ ਸੀਗੇ ਉਹ ਆਪਣੇ ਕੋਲੋਂ ਹੌਲੀ ਹੌਲੀ ਖੋ ਦਿੱਤੇ। ਉਹਦਾ ਕਾਰਨ ਇਹ ਹੈ ਕਿ ਜਿਹੜੇ ਰਾਜਨੀਤਿਕ ਲੋਕ ਆ ਗਗਨ ਜੀ, ਉਹ ਬਹੁਤ ਚੁਸਤ ਲੋਕ ਆ, ਪਹਿਲਾਂ ਕਿਸੇ ਵੀ ਤਰੀਕੇ ਨਾਲ ਜੇ ਇਹਨਾਂ ਨੂੰ ਕਾਲੇ ਕਰਦੇ ਆ, ਜਿਹੜੇ ਚੰਗੇ ਜੱਜ ਆ ਜਾਂ CJI ਸਮਝ ਲਓ ਜਾਂ ਕਿਸੇ ਸਟੇਟ ਦਾ ਚੀਫ ਜਸਟਿਸ ਸਮਝ ਲਓ, ਉਹ ਉਹਨਾਂ ਦੇ ਪਿੱਛੇ ਲਾ ਕੇ ਕਿਸੇ ਵੱਡੀ ਖੋਰੀ ਰਾਹੀਂ ਜਾਂ ਕੋਈ ਜਿਵੇਂ ਰੰਜਨ ਗੋਗੋਈ ਤੇ ਮੋਰਲ ਤਰਪੀ ਚੁੱਕ ਦਾ ਲੱਗ ਗਿਆ ਸੀਗਾ ਕੇਸ, ਤੁਹਾਨੂੰ ਪਤਾ ਹੀ ਉਹ ਤੇ ਸ਼ਰੇਆਮ ਓਪਨ ਹੀ ਹੈਗਾ ਆ, ਇਸ ਕਿਸਮ ਦੀ ਕੋਈ ਨਾ ਕੋਈ ਕਰਕੇ ਫਿਰ ਉਹਨਾਂ ਨੂੰ ਬਲੈਕਮੇਲਿੰਗ ਕਰਦੇ ਆ, ਔਰ ਬੰਦਿਆਂ ਦੀਆਂ ਕਮਜ਼ੋਰੀਆਂ ਫੜਦੇ ਆ। ਹਰ ਕੋਈ ਬੰਦਾ ਜਿਹੜਾ ਐਲੀਟ ਬੈਠਾ ਉਹ ਪੈਸੇ ਤੇ ਬਣਾਉਂਦਾ, ਜਾਂ ਕੋਈ ਉੱਥੇ ਭਗਤ ਤੇ ਬੈਠੇ ਨਹੀਂ, ਉਹਨਾਂ ਦੀਆਂ ਫਾਈਲਾਂ ਡੋਜ਼ੀਅਰ ਤਿਆਰ ਹੋ ਜਾਂਦੇ ਆ, ਜਦੋਂ ਰੌਲਾ ਪੈਂਦਾ ਉਹਨਾਂ ਨੂੰ ਦਿਖਾ ਦਿੰਦੇ ਆ ਤੇ ਕਹਿੰਦੇ ਬੱਚਾ ਬਣ ਕੇ ਇਸ ਤਰੀਕੇ ਨਾਲ ਜੋ ਅਸੀਂ ਕਹਿੰਦੇ ਉਹ ਕੰਮ ਕਰੋ। ਹੌਲੀ ਹੌਲੀ ਕੀ ਹੁੰਦਾ ਆ ਕਿ ਉਹ ਬੰਦੇ ਖੁਦ ਹੀ ਨਾਲ ਉਹ ਤੁਰਦੇ ਆ ਵੀ ਤੁਸੀਂ ਜ਼ਰੂਰ ਕੋਈ ਇਮਾਨਦਾਰੀ ਨਾਲ ਕੰਮ ਕਰਨਾ, ਤੁਸੀਂ ਦੋਵੇਂ ਹੱਥੀਂ ਲੁੱਟੋ ਕੁਛ, ਇਹਨਾਂ ਪੋਲੀਟੀਸ਼ੀਅਨਾਂ ਨੂੰ ਖਿਲਾਓ ਕੁਛ, ਆਪ ਕਰੋ, ਨਾਲੇ ਬਚੇ ਰਹੋਗੇ ਨਾਲੇ ਖੁਸ਼ੀਆਂ ਮਨਾਓ। ਉਹ ਫਿਰ ਆਪਣਾ ਗਿਵ ਅਪ ਕਰ ਦਿੰਦੇ ਆ। ਕਾਨੂੰਨ ਕਾਨੂੰਨ ਹੁਣ ਸਾਡੇ ਅੱਖਾਂ 'ਚ ਘੱਟਾ ਹੈ, ਕਾਨੂੰਨ ਕਿਸੇ ਲਈ, ਕਾਨੂੰਨ ਤੇ ਲੋਕਾਂ ਨੂੰ ਉਹਨਾਂ ਲਈ ਆ
जिहड़े कोई चंगा काम करदे उन्हां नूं कुट्टण कट्टण लई कानून एक डंडा रह गया, बाकी जिहड़े बदमाश आ ठग आ चोर चक्के आ उन्हां लई कानून कोई नहीं, उह नाल ही रले होया, क्योंकि उह उन्हां लोकां नूं इहो जे बदमाशां ठगां गरोहां नूं अंदोलन की कोई असर पेगा इस समझने की कोशिश करांगे। छोटा ब्रेक ले रहे, ब्रेक तो बाद छेती वापस आ रहे हैं। मुड़ स्वागत करते हैं दर्शकों का, किसान अंदोलन से की असर इस समझने की असी कोशिश कर रहे हैं। अज का मुद्दा देख प्रोफेसर मनजीत सिंह साढ़े नाल मौजूद ने। प्रोफेसर साहब, केंद्रीय एजेंसियां जिहड़ी कार्रवाई कर रही ने इस वेले, उन्होंने असलियत में कोई दम नजर आता है? देखो तो ज्यादातर तो डराउन धमकाउन लिया हरास करन लिया, असलियत विच बहुता कुछ निकलदा नहीं, बहुत सारे लोग क्विट हो जांदे आ। पर तुसीं मन लो कि जिहड़ा कोई यंग लड़का लड़की कोई आप अज पढ़ाई दे काबिल आ, उहने पढ़ना कैरियर बनाउणा, भावें कैरियर उहदा सोशल एक्टिविज्म दा होए, किसी एनजीओ च काम करदा होए, कोई भी कैरियर जो उहदी चॉइस आ, ते जे उहदे इस एज दे विच यंग एज दे विच कोई 23 आ कोई 22 आ, जिस तरह दिशा हैगी आ रवी उह 22 दी दसी जांदी आ, नवदीप जिहड़ी नवदीप कौर जिहड़ी ने वर्करां दे केस दे विच अंदर उहनूं दित्ता होया 307 दे अजे वी केस उहनां ते बणिया होया, अटैम्प टू मर्डर वाला है ना, वी मारन दी कोशिश कीती है, उह 24 साल दी हैगी आ। हुण इह जिहड़ियां बच्चियां जे इहनां नूं 5-6 साल तुसीं अंदर रख दोगे ते कह आउण वाली उमर दे विच दसो की उह बंदे दा प्राइम एज दे विच तुसीं अंदर दे दित्ता, जदों उहनां ने अगे अपने कदम वधाउणे सी ते अजे फाउंडेशन ले करनी सी। इस लई एक जानी मैं तो कहूंगा कि बहुत ही डेमोक्रेसी के उत्ते मूंह के उत्ते काला धब्बा आ, ते अणमनुखा भी हैगा, एक क्रूएलिटी भी हैगी है। तुसी अंदर 10-10 साल कई बार 20-20 साल बंदियां नूं रख छड्या, कि चलदा रहा चलता रहा, बाद च पता लगा कि एक्वेट हो गया, बंदे की उम्र लंघ गई। वो जिहड़े जजां ने जां जिन्हां ने केस फ्रेम कीता सीगा, भावें उहदे च पुलिस वाले होण जिन्हां ने पूरियां धरावां लाईआं, उन्हां नूं फड़ के फाहे क्यों नहीं लाउंदे कि तुसी एक बंदे की उम्र नूं बर्बाद करके रख दिता, बाद चो एक्विट हो गया, ते जिन्हां ने बनाए सी उहदे ते उल्टा केस भी तो बराबर दा चलना चाहिए ना, कि उन्होंने क्यों गलत बनाया, उन्हां नूं सजा देनी मिलनी चाहिए ताकि गांह तो कोई गलत केस बनाउण दी जुरत ना करे। ये एक पासे नूं चलदा, यह बड़ा धक्का हैगा। हुण इसे तरीके नाल तुसीं जाणदे कि किसान लीडरां दे उहनूं भी एक्सप्लेनेशन दित्तियां कि तुसीं उदों जिहड़े 26 जनवरी दे केस दे विच ਵੀ ਕਿ ਕਿੰਨੇ ਕਿਸਾਨਾਂ ਨੂੰ ਲੀਡਰਾਂ ਨੂੰ ਉਹਨਾਂ ਨੇ ਅਲੱਗ ਅਲੱਗ ਕਿਸਮ ਦੀਆਂ ਐਫ ਆਈ ਆਰਾਂ ਦਰਜ ਕਰਕੇ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ, 122 ਬੰਦਿਆਂ ਨੂੰ ਚੱਕ ਕੇ ਵੈਸੇ ਫੜ ਲਿਆ, ਕੁਛ ਤੇ ਹੋ ਸਕਦਾ ਉੱਥੋਂ ਫੜੇ ਹੋਣ ਜਿੱਥੇ ਆਨ ਦਾ ਸਪੋਟ ਸੀਗੇ, ਪਰ ਬਹੁਤੇ ਬੰਦੇ ਇਸ ਤਰ੍ਹਾਂ ਕੋਈ ਇਹਨੂੰ ਆਟੋ 'ਚ ਫੜ ਲਿਆ, ਕਿਸੇ ਨੂੰ ਪਿੰਡ ਤੋਂ ਫੜ ਕੇ ਲਾਏ, ਕਿਤੇ ਕਿਤੇ ਚੁੱਕ ਕੇ ਲਾਏ, ਜਾਣੀ ਜੋ ਵੀ ਉਹਨਾਂ ਨੂੰ ਪਹਿਲਾਂ ਤੋਂ ਲੱਗਦਾ ਸੀ ਉਹਨੂੰ ਫੜ ਕੇ ਅੰਦਰ ਦੇ ਦਿਓ। ਇਹ ਚੱਲੇ ਰਿਹਾ, ਇਹ ਸ਼ਰੇਆਮ ਚੱਲ ਰਿਹਾ, ਜਿੱਥੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਔਰ ਉਹਨਾਂ ਨੂੰ ਮਾਰਤਾ ਜਾਂਦਾ, ਤੇ ਜਾ ਕੇ ਜਣੀ ਚੀਫ ਮਿਨਿਸਟਰ ਸਾਹਿਬ ਕਹਿੰਦੇ ਆ ਕਿ ਮੈਂ ਬਹੁਤ ਚੰਗਾ ਕੀਤਾ, ਗੰਦ ਤੋਤਾ, ਔਰ ਸਾਰੇ ਕਈ ਵਾਰੀ ਲੋਕ ਵੀ ਉਸ ਗੱਲ ਦੀ ਖੁਸ਼ੀ ਮਨਾਉਂਦੇ ਆ, ਕਿਉਂਕਿ ਉਹਨਾਂ ਦੀ ਪਰਸੈਪਸ਼ਨ 'ਚ ਹੁੰਦਾ ਕਿ ਇਹ ਬੰਦੇ ਗੁੰਡੇ ਸੀ, ਇਹ ਬੰਦੇ ਰੇਪਿਸਟ ਸੀ। ਉਹਨਾਂ ਨੂੰ ਸਮਝ ਨਹੀਂ ਪੈਂਦੀ ਕਿ ਤੁਹਾਨੂੰ ਕਿਸੇ ਵੇਲੇ ਵੀ ਰੇਪਿਸਟ ਕਹਿ ਕੇ ਉਹ ਤੇ ਭਾਵੇਂ ਸੱਚੇ ਹੋਣ ਜਾਂ ਕਿਹੋ ਜਿਹੇ ਵੀ ਹੋਣ, ਜਿਹਦੇ ਲਾਅ ਦੀ ਪ੍ਰਕਿਰਿਆ ਨਹੀਂ ਹੋਊਗੀ ਤੇ ਉਹ ਤੁਹਾਨੂੰ ਵੀ ਗੁੰਡੇ ਕਰਾਰ ਦੇ ਕੇ ਅੰਦਰ ਸੁੱਟਣਗੇ, ਮਾਰਨਗੇ, ਫਿਰ ਤੁਹਾਨੂੰ ਨਾਨੀ ਚੇਤੇ ਆਊਗੀ ਕਿ ਅੱਛਾ ਅਸੀਂ ਉਦਣ ਜਿੱਦਣ ਤਾੜੀਆਂ ਮਾਰਦੇ ਸੀਗੇ ਕਿ ਪੁਲਿਸ ਨੇ ਸਿੱਧਾ ਸਿੱਧਾ ਆਪ ਹੀ ਇਨਸਾਫ ਵੀ ਕਰਤਾ, ਗੋਲੀ ਵੀ ਮਾਰਤੀ, ਝੂਠਾ ਪੁਲਿਸ ਮੁਕਾਬਲਾ ਬਣਾਤਾ, ਉਦੋਂ ਖੁਸ਼ ਸੀਗੇ ਕਿ ਬੜਾ ਤਕੜਾ ਇਨਸਾਫ ਹੋਇਆ। ਜਦੋਂ ਆਪਣੇ ਸਿਰ ਤੇ ਪੈਂਦੀ ਫਿਰ ਰੋਂਦੇ ਆ, ਕਹਿੰਦੇ ਨਹੀਂ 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 ਇਹ ਤੇ ਮਾੜੀ ਗੱਲ ਆ, ਪ੍ਰੋਪਰ ਕੇਸ ਹੋਣਾ ਚਾਹੀਦਾ। ਇਸ ਲਈ ਜੋ ਇੱਕ ਸਿਸਟਮ ਬਣਿਆ ਉਹ ਤੇ ਫਾਲੋ ਗਗਨ ਜੀ ਹੋਣਾ ਚਾਹੀਦਾ, ਪਰ ਅੱਜ ਦੀ ਤਰੀਕ ਦੇ ਵਿੱਚ ਕਾਨੂੰਨ ਉਹਨਾਂ ਨੂੰ ਤਕਲੀਫ ਦੇ ਰਿਹਾ ਜਿਹੜੇ ਸੱਚ ਬੋਲ ਰਹੇ ਆ, ਜਿਹੜੇ ਹੱਕ ਦੀ ਆਵਾਜ਼ ਕਰਦੇ ਆ, ਜਿਹੜਾ ਇਨਸਾਫ ਲਈ ਲੜ ਰਹੇ ਆ, ਉਹਨਾਂ ਦੇ ਕਾਨੂੰਨ ਡੰਡੇ ਵਾਂਗ ਉਹਨਾਂ ਦੇ ਸਿਰ 'ਚ ਮਾਰਿਆ ਜਾਂਦਾ। ਜਿਹੜੇ ਗੁੰਡੇ ਆ, ਜਿਹੜੇ ਜਾਣੀ ਧਮੱਚੜਾ ਪਾਉਂਦੇ, ਐਂਟੀ ਸੋਸ਼ਲ ਐਲੀਮੈਂਟ ਆ, ਉਹਨਾਂ ਨੂੰ ਕਾਨੂੰਨ ਦੀ ਪ੍ਰੋਟੈਕਸ਼ਨ ਦਿੱਤੀ ਜਾਂਦੀ ਆ। ਮੈਂ ਤੁਹਾਨੂੰ ਕੰਕਰੀਟ ਕੇਸ ਪੰਜਾਬ ਦੇ ਦੇ ਦਿੰਦਾ ਹੈ। ਆ ਜਿਹੜੇ ਬੰਦੇ ਮੈਂ ਨਾਂ ਨਹੀਂ ਲਊਂਗਾ, ਕਈ ਫੰਡਾਮੈਂਟਲਿਸਟ ਰਾਈਟਿਸਟ ਆਰਗੇਨਾਈਜੇਸ਼ਨ ਦੇ ਆ, ਉਹ ਪਹਿਲਾਂ ਬਕਵਾਸ ਕਰਦੇ ਆ, ਉਲਟਾ ਸਿੱਧਾ ਬੋਲਦੇ ਆ, ਫਿਰ ਉਹਨਾਂ ਨੂੰ ਚਿੱਠੀਆਂ ਆਉਂਦੀਆਂ, ਜਾਣ ਕੇ ਕਰਦੇ ਆ, ਜਾਣ ਕੇ ਤਿੱਖਾ ਬੋਲਦੇ ਆ, ਕਿਸੇ ਦੇ ਵਿਰੁੱਧ ਬੋਲਤਾ, ਕਿਸੇ ਸਿੱਖ ਦੇ ਵਿਰੁੱਧ ਬੋਲਤਾ, ਹਿੰਦੂ ਦੇ ਵਿਰੁੱਧ ਬੋਲਤਾ, ਇਸਲਾਮ ਦੇ ਵਿਰੁੱਧ ਬੋਲਤਾ, ਉਹ ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ ਆ, ਉਹਦਾ ਪ੍ਰਤੀਕਰਮ ਆਉਂਦਾ। ਉਹ ਉਹਨਾਂ ਨੂੰ ਕੋਈ ਕਹਿੰਦਾ ਮੈਂ ਤੁਹਾਨੂੰ ਮਾਰੂੰਗਾ, ਮੈਂ ਤੁਹਾਨੂੰ ਛੱਡੂਗਾ ਨਹੀਂ, ਉਹ ਚਿੱਠੀ ਦਿਖਾ ਕੇ ਤੇ ਆਪਣਾ ਦੋ ਦੋ ਪੁਲਿਸ ਵਾਲੇ, ਚਾਰ ਚਾਰ ਪੁਲਿਸ ਵਾਲੇ ਉਹਨਾਂ ਨੂੰ ਦਿੱਤੇ ਹੋਏ ਆ, ਬਾਬਿਆਂ ਨੂੰ ਦਿੱਤੇ ਆ, ਚਲੋ ਜੋ ਵੀ ਹੈ, ਬਾਬਿਆਂ ਨੂੰ ਕਾਹਦਾ ਡਰ, ਜਿਹੜੇ ਰੱਬ ਦੇ ਭਗਤ ਹੈਗੇ ਆ, ਮੈਨੂੰ ਦੱਸੋ ਤਾਂ ਕਾਹਦੇ ਲਈ ਪੁਲਿਸ ਮੈਨ ਦਿੰਦੇ ਆ ਜੀ ਉਹਨਾਂ ਨੂੰ। ਇਸੇ ਤਰੀਕੇ ਨਾਲ ਜਿਹੜੇ ਬੰਦੇ ਗੁੰਡੇ ਆ, ਉਹਨਾਂ ਨੂੰ ਉਹਨਾਂ ਦੀ ਤਹਿਕੀਕਾਤ ਕਰਕੇ ਜੇਲ੍ਹ 'ਚ ਦੇਣ ਦੀ ਜਗ੍ਹਾ ਉਹਨਾਂ ਨੂੰ ਹੋਰ ਪੁਲਿਸ ਪ੍ਰੋਟੈਕਸ਼ਨ ਦਿੰਦੇ ਆ, ਜਿਹੜੇ ਰਾਈਟਿਸਟ ਇਹੋ ਜਿਹੇ ਗੁੰਡਾਗਰਦੀ ਦੇ ਐਲੀਮੈਂਟ ਆ, ਕਿ ਤੁਸੀਂ ਹੋਰ ਗੁੰਡਾਗਰਦੀ ਫੈਲਾਓ,
ਇਹ ਤੇ ਤੁਹਾਡੇ ਦੇਸ਼ ਦਾ ਹਾਲ ਹੈ। ਜਿਹੜੇ ਸ਼ਰੀਫ ਬੰਦੇ ਆ, ਟ੍ਰੇਡ ਯੂਨੀਅਨਿਸਟ ਆ, ਸੋਸ਼ਲ ਐਕਟਿਵਿਸਟ ਆ, ਇਨਵਾਇਰਨਮੈਂਟਲ ਐਕਟਿਵਿਸਟ ਜਿਵੇਂ ਦਿਸ਼ਾ ਰਵੀ ਹੈ ਜਾਂ ਨਵਜੀਤ ਕੌਰ ਆ, ਉਹ ਤੇ ਲੋਕਾਂ ਦੇ ਹੱਕ ਹਕੂਕ ਦੀ ਗੱਲ ਕਰਦੇ, ਉਹਨਾਂ ਨੂੰ ਜੇਲ੍ਹ 'ਚ ਦੇ ਦਿੰਦੇ ਆ, ਕਿਸੇ ਨੂੰ UAPA ਲਾਇਆ ਜਾਂਦਾ, ਔਰ ਜਾਣ ਕੇ ਇਹ ਕਾਨੂੰਨ ਪਹਿਲਾਂ ਤਿਆਰ ਕੀਤੇ ਗਏ ਆ। ਜਿਸ ਤਰ੍ਹਾਂ UAPA ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਤੁਸੀਂ ਬਿਨਾਂ ਪੁਲਿਸ ਨੂੰ ਇਨਫਾਰਮ ਕੀਤਿਆਂ ਚੁੱਕ ਕੇ ਜੇਲ੍ਹ 'ਚ ਸੁੱਟ ਸਕਦੇ ਤੇ ਸੜ ਸਕਦੇ ਆ, ਤੁਸੀਂ ਦਲੀਲ ਅਪੀਲ ਵੀ ਨਹੀਂ ਕਰ ਸਕਦੇ। ਇਹ ਟਾਡਾ ਜਾਂ ਉਹਦੇ ਵਰਗੇ ਜਿਹੜੇ ਮੀਸਾ ਜਾਂ ਇਹੋ ਜਿਹੜੇ ਡਰਾਕੋਨੀਅਨ ਲਾਅ ਸੀਗੇ, ਉਹਦਾ ਲੇਟੈਸਟ ਵਰਜ਼ਨ, ਇੰਪਰੂਵਡ ਵਰਜ਼ਨ ਆਇਆ, ਜਿਵੇਂ ਪੈਂਟੀਅਮ 3 4 5 ਆਉਂਦਾ ਨਾ, 2G 1G 4G ਆਉਂਦਾ। सवाल यह है कि इहदा असर फिर इसे अंदोलन से की होगा? अंदोलन से नापक्खी असर होगा, अंदोलन कमजोर पेगा, अंदोलन होर पखेगा? बिल्कुल नहीं पाऊगा। इंडिविजुअलों को डराने की कोशिश करते हैं, सरकार होशी हुई हुई है। मैं कहना कि इंडिविजुअल सगो तुम देख लो, सामने मैं काउंट कर देना एक दो इंच। इन्होंने नवदीप नूं फड़ के अंदर दिता, वीक दिन तो पता ही नहीं लगा, जो ही खबर बाहर निकली कि अंदर वो कुड़ी फड़ी हुई है, इस तरीके का धक्के ना फड़ी हुई है। गल चलेगी मीना हैरिस तक, जिहड़ी अमेरिका की वाइस प्रेजिडेंट की नीस हैगी है। जो उहदा ट्वीट आया तो लाला लाला सारी दुनिया च हो गई। वह इस वेले ह्यूमन राइट्स एक्टिविस्टा की बिल्कुल एक सिंबल बन गई है, आईकोन बन गई है, सारे लोगों ही उहदा उहदे हक दे विच इस वेले खड़े है। उदों बाद दिशा रवी का भी देख लो कि उसने ज्यों ही उन्होंने फड़िया, उसके केस के भी अजे फड़िया, उसका सारी दुनिया उसके हक के खड़ी हो गई है। तो सरकार सगो राधर जिहड़ा फायदा करना होंदा उसका नुकसान होंदा वो डिफेंसिव पै जांदी है। किसानां ते कोशिश की, एडे एडे जिहड़े सूबे फुट फुट के ला के किल जिहड़े कोशिश की ना, उन्होंने वह की रिजल्ट निकलिया? मूंह की खाने पाई, लोगों ने थू थू किया, थप्पड़ मारे सरकार के मूंह से। सरकार के मूंह से मैं कह रहा हाँ, पोलिटिकल गल कर रहा, कोई निजी नहीं गल कर रहा, कोई वायलेंस की नहीं गल कर रहा। तो होया लोग तकड़े हो गए। लास्ट मैं गल कहूंगा कि जिदन इन्होंने ये धरने खदेड़न की कोशिश की, तो जो टकैत देर के इस टकैत से हमला किया, तो जो उन्हें देखा कि लोगों ने सारे देखा कि धक्का हो रहा, तो किन्नी मूवमेंट बधी, किनिया खाप पंचायत पछमी यूपी च हुई, कि हरियाणे च हुई, इन्होंने उछाला ही उदों बाद 27 तरीक की रात तो बाहर आया। इसलिए जेडे लोग आ वो इन्ने जागरूक हो चुके हैं, इस देश की धरती के अंदर बहुत कुछ पिया, इसकी नवदीप कौर का केस हो, दिशा रवि का केस हो, अज लोग जिहड़ा हैगा उन्होंने नाँ ते जिहड़ा हैगा नारेबाजी भी कर रहे हैं, उन्होंने जिहड़ा हैगा पोस्टर छाप के जिहड़ा हैगा प्रदर्शन भी हो रहे हैं, रिहाई की मंग भी हो रही है। पर थोड़ा नहीं लगता कि साड़ी जिहड़ी मुल्क हैगा, साड़ी जिहड़ी आवाम हैगी है, उसकी याददाश्त बहुत कमजोर है, वो ज़्यादा दिन याद नहीं रखती, थोड़े दिन बाद भूल जाती है कि दिशा रवि कौन सी या नवदीप कौर कौन सी, और अजिहा भी नहीं है कि इस तो पहला जिहड़ा बीतिया वक्त हैगा उस अजिहे मामले ना आए होण, अजिहे बहुते केस ने जिहड़े हिस्टरी विच भी पए ने, जदों इस तरह के अंदोलन जिहड़ा हैगा लोगों जिहड़ा हैगा आवाज़ भी चुकी लोगों ने, उन्होंने एक्शन भी होया और उन्होंने पक्ष विच लोग भी नितरे। पर असी जिहड़ा याद ना रखने वाली आदत हैगी है, असी भुलण वाली जिहड़ी आदत दे शिकार हैगे आ, उस दौर दे विच नवदीप कौर होवे या दिशा रवि होवे, इन्हां लई फिर किहो जिहा भविख असी वेखदे आ? नहीं नहीं गगन जी, ये साड़ी भी एक अपनी इंटरप्रिटेशन है कि उन्हां दी मैमरी बड़ी शॉर्ट होंदी, की गल है, उन्हां बदाम घट खांदे आ, इस तरह की कोई गल नहीं हैगी कि उन्हां दी मैमरी शॉर्ट हैगी है। उन्हां दीआं मजबूरियां आई नहीं आ, किसी के घर च बीमारियां, माल न्यूट्रीशन आ, घर च रहण दी जगह नहीं, किराए जोगे पैसे नहीं, कुट मार आ, लोग मतलब घर दा शराब पी के आ जांदे, यानी मुसीबतां इन्नियां ज्यादा कि उन्हां नूं कोई होर प्रायोरिटी दे विच सर्वाइवल लई रोजमर्रा दी लड़ाई जिहड़ी पेट भरन दी लड़ाई च इन्ने ग्रस्त हो जांदे आ कि उन्हां नूं कोई होर किसे बारे, हक हकूक बारे, चंगा जीवन बारे, किसे नाल धक्का की होया उहदे लड़न ਲਈ ਕੋਈ ਟਾਈਮ ਹੀ ਨਹੀਂ ਹੁੰਦਾ। ਇਸ ਕਰਕੇ ਲੋਕ ਜਿਹੜੇ ਆ ਭੁੱਲਦੇ ਨਹੀਂ ਹੈ ਕੁਛ ਵੀ, ਲੋਕ ਸਬਸਾਈਡ ਕਰ ਜਾਂਦੇ ਆ, ਉਹਨਾਂ ਦੀ ਪ੍ਰਾਇੋਰਿਟੀ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ ਉਹ ਬਣ ਜਾਂਦੀ ਹੈ। ਇਹ ਨਹੀਂ ਹੈ ਭਗਤ ਸਿੰਘ ਨੂੰ ਨਹੀਂ ਭੁੱਲੇ, ਸ਼ਰਾਬੇ ਨੂੰ ਨਹੀਂ ਭੁੱਲੇ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਨਹੀਂ ਭੁੱਲੇ, ਇਹ ਸ਼ਾਰਟ ਮੈਮਰੀ ਦਾ ਨਹੀਂ ਕਿੱਸਾ ਹੈਗਾ ਹੈ। ਇਹ ਕਿੱਸਾ ਇਹ ਹੁੰਦਾ ਕਿ ਲੋਕਾਂ ਨੂੰ ਜਦੋਂ ਇੰਨਾ ਖਦੇੜਤਾ ਜਾਂਦਾ, ਕਰਕਾਰਤਾ ਜਾਂਦਾ, ਕਮਜ਼ੋਰ ਕਰਤਾ ਜਾਂਦਾ, ਤੇ ਉਹ ਸਰਵਾਈਵਲ ਦੀ ਲੜਾਈ ਦੇ ਦੇ ਵਿੱਚ ਜਦੋਂ ਗ੍ਰਸਤ ਹੋ ਜਾਂਦੇ ਆ, ਉਹ ਹੁਣ ਵੀ ਤਾਂ ਸਰਕਾਰ ਫਿਰ ਉਹੀ ਕੋਸ਼ਿਸ਼ ਕਰ ਰਹੀ ਹੈ। ਹਾਂਜੀ ਸਰ, ਹੁਣ ਵੀ ਤਾਂ ਸਰਕਾਰ ਫਿਰ ਉਹੀ ਕੋਸ਼ਿਸ਼ ਕਰ ਰਹੀ ਹੈ। ਬਿਲਕੁਲ ਕਰ ਰਹੀ ਹੈ। 70 70 80 80 ਸਾਲਾਂ ਦੇ ਬਜ਼ੁਰਗਾਂ ਨੂੰ ਪਹਿਲਾਂ ਫੜ ਲਿਆ ਗਿਆ ਹੈ, ਫਿਰ ਰਿਹਾ ਕਰ ਦਿੱਤਾ ਗਿਆ, ਪਰ ਜਿਹੜਾ ਉਹਨਾਂ ਨੇ ਜੇਲ੍ਹਾਂ 'ਚ ਹਾਲਾਤ ਦੇਖੇ ਹੈ, ਜਦੋਂ ਆ ਕੇ ਬਿਆਨ ਕਰਦੇ ਕਿ ਇੱਕ ਇੱਕ ਬੈਰਕ ਵਿੱਚ 50-50 ਬੰਦੇ ਰੱਖੇ ਗਏ ਸੀਗੇ, ਅੰਦਰ ਇੱਕੋ ਟਾਇਲਟ ਬਣਿਆ ਹੋਇਆ ਸੀ, ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਤਾਂ ਕ੍ਰੀਏਟ ਕੀਤਾ ਹੀ ਜਾ ਰਿਹਾ ਨਾ ਉਹ। ਸਰ ਜਿਹੜੀ
सरकार की कोशिश होंगी कि पहला तो लोगों को दबा के इना रखा जाए, खदेड़ के इना रखा जाए, उन्होंने जी मानसिकता आ उसनू इना दरकारता जाए, हीणा करता जाए कि वह सिर चुक के जी एक मनुखा जीवन आ एक थोड़ा जा स्वै रिस्पैक्ट जिन्हों सैल्फ रिस्पैक्ट वाला स्वै अभिमान वाला जीवन बारे सोच ही ना सकण जी। जिस तरह बहुत सारी भुखमरी फैला के रखना, लोग भुखे नंगे रहने, उन्होंने पढ़ाना ना, उन्होंने दरकार के डंडा मार देना, बेइज्जती कर देना, जो थाणियां च हुंदा, जो कोर्ट कचहरियां च हुंदा, जो दफ्तरां च हुंदा उन्होंने नाल वतीरा आम बंदे नाल, कोई उन्होंने लागे नहीं, दरकार के भेज दे, लोग मल लूर लूर करते फिरते हैं। इसलिए जिहड़ा ओवरऑल सिस्टम है मेरा ख्याल है कि वह जिहड़ा उन्होंने कोऑपरेट नहीं करता। इस गल्लां चों गल्लां जिहड़ियां निकलदियां, मैं इस तरीके नाल मानदा कि इस मूवमेंट दे विच यही चीजा सारिया ब्रेक हुई। पहली बार लोगों जी किसान की मूवमेंट है उन्होंने लगा कि जे असं इकट्ठे हो गया, अभी तो राजे हैं, साड़ी चलती है, टोल प्लाजा बंद किए उन्होंने, होर जिहड़ियां मालां मूलां सारियां बंद करके पंजाब दे विच किसान राज है कि नहीं। हुण जाके कैप्टन साहब एक भी बयान उन्होंने विरुद्ध दे के देखण, ये उही लोग है जिन्हां नूं असीं कहिंदे आ उन्हां दी मैमरी चौड़ मैमरी नहीं। उन्हां नूं पता लग जांदा है कि जे हुण साडे नक तों पाणी निकल लगा, हुण जां हन्ने जां बन्ने दी लड़ाई, हुण उठ खड़े हो। उसे तरीके ना मेरा ख्याल है कि यही तरीका भी एक हैगा जो समाज के अंदर कोई इन्नी अति हो जाती है, लोग बगावत करते हैं, लोग सिविल वार की होंगी है, इसे तरह गगन चलती चलती यही गल्ला सिविल वार बन जाती है। जे सरकारां सियाणियां होण ओह लोकां वल कन्न ते अखां खोल लैंदियां, जे सरकारां मूर्ख होण अनपढ़ होण जिन्हां दे लीडर इहो जे होण जिहड़े घमंडी ज्यादा आ जां जिहड़े फासिस्ट माइंड ते ट्रेंड आ, लोक आवाज दी रिस्पैक्ट उन्हां दे मनां च नहीं है, तां फिर कुदरती आ कि ਉਹ ਚੀਜ਼ ਵਾਧੀ ਵਾਧੀ ਉਹ ਗਿਣਤੀ ਵਾਧੀ ਜਾਂਦੀ ਹੈ। ਹੁਣ ਸਰਕਾਰ ਤੇ ਕੋਈ ਕੇਸ ਬਣਾ ਕੇ ਹੋਰ ਕੁਝ ਪਾ ਕੇ ਡਰਾ ਕੇ ਧਮਕਾ ਕੇ ਲੋਕਾਂ ਨੂੰ ਅਲੱਗ ਅਲੱਗ ਐਕਟ ਲਾ ਕੇ ਚਾਹੁੰਦੀ ਤੇ ਇਹ ਹੈ ਨਾ ਕਿ ਡਰਾ ਦੀਏ ਧਮਕਾ ਦੀਏ, ਪ੍ਰੈਸ਼ਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਹੈ, ਪਰ ਉਹ ਹੋਰ ਜ਼ਿਆਦਾ ਵੱਧ ਵੱਡੇ ਪੱਧਰ ਤੇ ਹੋ ਰਿਹਾ। ਹਾਂਜੀ, ਇੱਕ ਇੱਕ ਛੋਟਾ ਜਿਹਾ ਬ੍ਰੇਕ ਹੋਰ ਲਵਾਂਗਾ, ਬ੍ਰੇਕ ਤੋਂ ਬਾਅਦ ਜਦੋਂ ਵਾਪਸ ਆਵਾਂਗਾ ਮੈਂ ਸਮਝਣ ਦੀ ਕੋਸ਼ਿਸ਼ ਕਰਾਂਗਾ ਤੁਹਾਡੇ ਕੋਲੋਂ ਕਿ ਆ ਜਿਹੜਾ ਵਿਦੇਸ਼ੀ ਕਨੈਕਸ਼ਨ ਜੋੜਿਆ ਜਾ ਰਿਹਾ, ਇੱਕ ਸ਼ਬਦ ਬੜਾ ਇਸਤੇਮਾਲ ਹੋ ਰਿਹਾ, ਵਿਦੇਸ਼ੀ ਕਨੈਕਸ਼ਨ ਹੈ। 26 ਜਨਵਰੀ ਨੂੰ ਜਿਹੜੀ ਹਿੰਸਾ ਹੋਈ ਉਹਦਾ ਹੀ ਵਿਦੇਸ਼ੀ ਕਨੈਕਸ਼ਨ ਹੈ, ਫੰਡਿੰਗ ਜਿਹੜੀ ਹੋ ਰਹੀ ਹੈ ਉਹਦਾ ਵਿਦੇਸ਼ੀ ਕਨੈਕਸ਼ਨ ਹੈਗਾ। ਕਈ ਆਗੂ ਤਾਂ ਇਸ ਤਰ੍ਹਾਂ ਦੀ ਸਟੇਟਮੈਂਟ ਵੀ ਦੇ ਗਏ ਸੀਗੇ ਕਿ ਇਹ ਤਾਂ ਚੀਨ ਤੇ ਪਾਕਿਸਤਾਨ ਹੀ ਇਸ ਅੰਦੋਲਨ ਨੂੰ ਚਲਾ ਰਹੇ, ਇੱਥੇ ਤਾਂ ਲੋਕ ਹੈ ਹੀ ਨਹੀਂਗੇ, ਇਸ ਤਰ੍ਹਾਂ ਦੀਆਂ ਗੱਲਾਂ ਵੀ ਹੋਈਆਂ। ਇਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਦੇ ਮਾਇਨੇ ਕੀ ਨੇ, ਜਦੋਂ ਇਸ ਤਰ੍ਹਾਂ ਦੇ ਕੇਸ ਦਰਜ ਹੁੰਦੇ ਆ ਤਾਂ ਉਸ ਸਭ ਦੇ ਵਿਚਾਲੇ ਇਸ ਦੇ ਮਾਇਨੇ ਕੀ ਨੇ, ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਮੁੜ ਸਵਾਗਤ ਕਰਦੇ ਹਾਂ ਦਰਸ਼ਕਾਂ ਦਾ, ਅੱਜ ਦਾ ਮੁੱਦਾ ਵੇਖ ਰਹੇ ਹੋ ਤੁਸੀਂ, ਕੇਸਾਂ ਦਾ ਅੰਦੋਲਨ ਤੇ ਕੀ ਅਸਰ, ਕਿਸਾਨ ਅੰਦੋਲਨ ਤੇ ਕੀ ਅਸਰ, ਇਸ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪ੍ਰੋਫੈਸਰ ਮਨਜੀਤ ਸਿੰਘ ਲਗਾਤਾਰ ਸਾਡੇ ਨਾਲ ਮੌਜੂਦ ਨੇ। ਸਰ, ਅਸੀਂ ਗੱਲ ਕਰ ਰਹੇ ਸੀ ਵਿਦੇਸ਼ੀ ਕਨੈਕਸ਼ਨ ਜਿਹੜਾ ਜੋੜਿਆ ਜਾ ਰਿਹਾ, ਲਗਾਤਾਰ ਇਹ ਗੱਲ ਕੀਤੀ ਜਾ ਰਹੀ ਹੈ ਕਿ ਵਿਦੇਸ਼ੀ ਕਨੈਕਸ਼ਨ ਹੈਗਾ, ਕੁਛ ਵੀ ਚੀਜ਼ ਹੋ ਰਿਹਾ। ਹੁਣ ਟੂਲ ਕਿੱਟ ਦਾ ਮਸਲਾ ਹੈ, ਟੂਲ ਕਿੱਟ 'ਤੇ ਪੂਰਾ ਲੰਮੀ ਚੌੜੀ ਪ੍ਰੈਸ ਕਾਨਫਰੰਸ ਹੁੰਦੀ ਹੈ ਦਿੱਲੀ ਪੁਲਿਸ ਦੀ, ਕਈ ਸਾਰੀਆਂ ਗੱਲਾਂ ਅਜਿਹੀਆਂ ਕਹੀਆਂ ਜਾਂਦੀਆਂ ਨੇ ਕਿ ਖਾਲਿਸਤਾਨੀ ਜਿਹੜੇ ਮੂਵਮੈਂਟ ਚਲਾਉਣ ਵਾਲੇ ਲੋਕ ਸੀਗੇ ਉਹਨਾਂ ਨੇ ਇਸ ਨੂੰ ਪ੍ਰਮੋਟ ਕੀਤਾ, ਫਿਰ ਇੰਡੀਆ ਦੇ ਖਿਲਾਫ ਇਸ ਦੇ ਵਿੱਚ ਬਹੁਤ ਕੁਛ ਅਜਿਹਾ ਹੈਗਾ। ਇਹ ਵਿਦੇਸ਼ੀ ਕਨੈਕਸ਼ਨ ਕੀ ਅਸੀਂ ਜਾਂ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਇਹ ਸ਼ਬਦ ਨੂੰ ਜਿਹੜਾ ਹੈਗਾ ਇੰਨਾ ਸੌਖੇ ਤਰੀਕੇ ਕਿਵੇਂ ਵਰਤ ਲੈਂਦੀਆਂ ਨੇ ਕਿ ਵਿਦੇਸ਼ੀ ਕਨੈਕਸ਼ਨ ਹੈ? ਹਰੇਕ ਚੀਜ਼ ਦੇ ਪਿੱਛੇ ਅਸੀਂ ਇੱਕ ਵਰਡ ਹਮੇਸ਼ਾ ਇਸਤੇਮਾਲ ਕਰਦੇ ਹਾਂ। ਕੁਝ ਵਕਤ ਪਹਿਲਾਂ ਇੱਕ ਅਜਿਹਾ ਦੌਰ ਸੀਗਾ ਜਦੋਂ ਕੋਈ ਵੀ ਘਟਨਾ ਵਾਪਰਦੀ ਸੀਗੀ ਤਾਂ ਸਰਕਾਰਾਂ ਇਹ ਕਹਿ ਦਿੰਦੀਆਂ ਸੀਗੀਆਂ ISI ਨੇ ਕਰਾਇਆ। ਜਦੋਂ ਹੁਣ ਇਸ ਤਰ੍ਹਾਂ ਦੇ ਅੰਦੋਲਨ ਚੱਲ ਰਹੇ ਆ ਉਸ ਦੇ ਵਿੱਚ ਵੀ ਸਰਕਾਰ ਹੋਵੇ ਜਾਂ ਸਰਕਾਰ ਦੇ ਮੰਤਰੀ ਹੋਣ ਜਾਂ ਜਿਹੜੇ ਸਿਆਸੀ ਆਗੂ ਨੇ ਉਹ ਸਟੇਟਮੈਂਟ ਦਿੰਦੇ ਚੀਨ ਤੇ ਪਾਕਿਸਤਾਨ ਕਰਾ ਰਹੇ, ਇਹ ਵਿਦੇਸ਼ੀ ਕਨੈਕਸ਼ਨ ਨੂੰ ਅਸੀਂ ਕਿਸ ਤਰੀਕੇ ਐਸਟੈਬਲਿਸ਼ ਕਰੀਏ, ਹੈ ਕੀ ਅਸਲ ਵਿੱਚ? ਦੇਖੋ ਗਗਨ ਜੀ, ਪਤਾ ਤੇ ਤੁਹਾਨੂੰ ਵੀ ਹੈਗਾ, ਮੇਰੇ ਕੋਲ ਤੁਸੀਂ ਘਵਾਉਣਾ ਚਾਹੁੰਦੇ, ਮੈਂ ਤੁਹਾਨੂੰ ਇਹਦੀ ਥੋੜ੍ਹੀ ਜਿਹੀ ਅਲੈਬੋਰੇਸ਼ਨ ਵੀ ਦੱਸਦਾ। ਟੂਲ ਕਿੱਟ ਦਾ ਮੈਨੂੰ ਵੀ ਨਹੀਂ ਸੀ ਪਤਾ, ਮੈਂ ਕਿਹਾ ਬੜੀ ਕੋਸ਼ਿਸ਼ ਸੁਣੀ ਆ, ਟੂਲ ਬਾਕਸ 'ਤੇ ਸੁਣਿਆ। ਟੂਲ ਕਿੱਟ ਕੀ ਹੁੰਦੀ ਆ? ਉਹ ਵੀ ਇਲੈਕਟ੍ਰੋਨਿਕ ਮੀਡੀਆ ਦੀ, ਅਤੇ ਉਹ ਹੁਣੇ ਕੁਛ NDTV 'ਤੇ ਆ ਰਿਹਾ ਸੀ ਅਤੇ ਮੈਨੂੰ ਪਤਾ ਲੱਗਾ ਕਿ ਜਿਹੜੇ ਇੱਕ ਪੈਕੇਜ ਹੈਗੇ ਆ ਜਿਹਦੇ ਵਿੱਚ ਕਾਰਟੂਨ ਜਾਂ ਹੋਰ ਜਾਂ ਮੈਸੇਜ ਜਾਂ ਕਈ ਕਿਸਮ ਦੀ ਗ੍ਰਾਫਿਕਸ ਉਹਦੇ ਦਿਖਾ ਕੇ ਉਹਨੂੰ ਬਣਾਉਂਦੇ ਆ ਤੇ ਜਿਹਦੇ ਨਾਲ ਪ੍ਰਮੋਟ ਕਰਦੇ ਆ ਪਰਟੀਕੁਲਰ ਆਈਡੀਆ, ਇਹਦੀ ਲਿਟਰਲ ਡਿਕਸ਼ਨਰੀ ਮੀਨਿੰਗ ਵੀ ਇਹੀ ਆ ਕਿ ਨੌਲੇਜ ਜਾਂ ਕੋਈ ਆਈਡੀਆ ਨੂੰ ਪ੍ਰਮੋਟ ਕਰਨਾ। ਉਹ ਹੁਣ ਟੂਲ ਕਿੱਟ ਜਿਹੜੀ ਯੂਜ਼ ਕੀਤੀ ਆਪਣੀ ਗੱਲ ਕਹਿਣ ਲਈ ਪਹਿਲਾਂ ਗ੍ਰੇਟਾ ਥਰਨਬਰਗ ਨੇ ਉਸ ਉਹਨੂੰ ਇਹਨਾਂ ਨੇ ਭੰਡ ਦਿੱਤਾ ਕਿ ਇਹ ਖਾਲਿਸਤਾਨੀ ਟੂਲ ਕਿੱਟ ਆ, ਪਰ ਉਹ ਕਹਿੰਦੀ ਕਿ ਮੈਨੂੰ ਇਹ ਪੁਰਾਣੀ ਲੱਗਦੀ ਸੀ, ਮੈਂ ਹੁਣ ਨੈਕਸਟ ਡੇ ਉਹਨੇ ਨਵਾਂ ਟਵੀਟ ਕੀਤਾ ਉਹ ਜਿਹੜੀ ਨਵੀਂ ਟੂਲ ਕਿੱਟ ਨਾਲ ਕੀਤਾ। ਉਸੇ ਕਿਸਮ ਦੀ ਟੂਲ ਕਿੱਟ ਕੋਈ ਇਹਨੇ ਯੂਜ਼ ਕੀਤੀ ਸੀ ਆਪਣੀ ਜਿਹੜੀ ਰਵੀ ਦਿਸ਼ਾ ਰਵੀ ਨੇ ਐਡਿਟ ਕੀਤਾ ਸੀਗਾ ਉਹਦੇ ਵਿੱਚ, ਹਾਂ ਉਹ ਕੀਤਾ ਜਦੋਂ, ਤੇ ਉਸ ਦੇ ਉੱਤੇ ਉਹਨੂੰ ਕੇਸ ਵੀ ਇਹੋ ਜਿਹਾ ਬਣਾਇਆ ਕਿ ਇਹਨੇ ਦੇਸ਼ ਦੇ ਮਤਲਬ ਦੇਸ਼ ਦੀ ਧਰੋਹੀ ਕੀ ਕਈ ਕੁਛ ਉਹਨਾਂ ਦੇ ਇਹੋ ਜਿਹੇ ਜੋ ਮੂੰਹ ਚ ਆਉਂਦਾ ਫਿਰ ਉਹ ਵੇਖਦੇ ਨਹੀਂ ਹੈਗੇ, ਉਹ ਸਾਰਾ ਕੁਝ ਉਹਦੇ ਤੇ ਕੇਸ ਲਾਇਆ ਜਿਹਦੀ ਕਿ ਕਾਫੀ ਪਰਸਨਾ ਹੋ ਰਹੀ ਆ। ਦੂਜੇ ਪਾਸੇ ਜਿਹੜੀ ਮੇਰੀ ਜਿਹੜੀ ਇੰਪੋਰਟੈਂਟ ਗੱਲ ਆ,
ਅਮਿਤ ਸ਼ਾਹ ਜੀ ਸਾਡੇ ਹੋਮ ਮਿਨਿਸਟਰ ਆ ਉਹ ਆਪਣੇ ਕਾਡਰ ਨੂੰ ਕਿਤੇ ਮੈਨੂੰ ਇਹ ਨਹੀਂ ਪਤਾ ਕਿੱਥੇ ਉਹ ਭਾਸ਼ਣ ਦੇ ਰਿਹਾ ਤੇ ਉਹ ਕਹਿ ਰਿਹਾ ਕਿ ਅਸੀਂ ਟੂਲ ਕਿਟ ਐਸ ਐਸ ਤਰੀਕੇ ਨਾਲ ਬਣਾਈ ਆ ਉਹਦੇ ਵਿੱਚ ਸਾਡੇ ਕੋਲ ਯੂਪੀ ਯੂਪੀ ਦੇ ਵਿੱਚ 35 ਲੱਖ ਮੈਸੇਜ ਅਸੀਂ ਵੇਦੇ ਵਨ ਸਿੰਗਲ ਪ੍ਰੈਸ ਆਫ ਏ ਬਟਨ ਅਸੀਂ ਇੰਨਾ ਤਕੜਾ ਸੋਸ਼ਲ ਨੈਟਵਰਕ ਤਕੜਾ ਮਜ਼ਬੂਤ ਬਣਾ ਲਿਆ ਅਸੀਂ ਮੈਸੇਜ ਭੇਜ ਸਕਦੇ ਹਾਂ ਸਾਨੂੰ ਦੂਜੇ ਮੀਡੀਆ ਦੀ ਪਰਵਾਹ ਨਹੀਂ ਸਾਡਾ ਪੈਰਲਲ ਮੀਡੀਆ ਹੈਗਾ ਉਸ ਟੂਲ ਕਿਟ ਦੇ ਵਿੱਚ ਅਸੀਂ ਕੁਛ ਇਹੋ ਜਿਹੀਆਂ ਚੀਜ਼ਾਂ ਵੀ ਪਾਉਂਦੇ ਹਾਂ ਜਿਹਨੂੰ ਦੇਖ ਕੇ ਲੋਕ ਥੋੜ੍ਹਾ ਜਿਹਾ ਹੱਸਦੇ ਆ ਪਰ ਕੁਛ ਚੀਜ਼ਾਂ ਅਸੀਂ ਇਹੋ ਜਿਹੀਆਂ ਵੀ ਪਾਉਂਦੇ ਹਾਂ ਜਿਹਦੇ ਵਿੱਚ ਲੋਕਾਂ ਨੂੰ ਅਸੀਂ ਡਰਾਉਂਦੇ ਹਾਂ ਇਹ ਉਹ ਗੱਲ ਹੈਗੀ ਹੈ ਤੁਸੀਂ ਸਾਫ਼ ਸਮਝ ਆਉਂਦੇ ਆ ਕਿ ਉਹ ਕੀ ਕਰ ਰਹੀ ਆ ਸਰਕਾਰ ਕੀ ਕਰ ਰਹੀ ਆ ਤੇ ਇਹ ਜਿਹੜੇ ਕੇਸ ਬਣਾਉਣੇ ਆ ਇਹ ਉਸੇ ਹੀ ਉਹਨਾਂ ਦੀ ਟੂਲ ਕਿੱਟ ਦਾ ਹਿੱਸਾ ਕਿ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰੋ ਧਮਕਾਉਣ ਦੀ ਕੋਸ਼ਿਸ਼ ਕਰੋ ਤੇ ਜਦੋਂ ਅੰਦਰ ਸੜਕ ਜਦੋਂ ਇਹ ਕੁਛ ਹੁੱਕ ਬੰਦੇ ਅੰਦਰ ਸੜਨਗੇ ਬਾਕੀ ਦੇ ਉਹਨਾਂ ਤੋਂ ਲੈਸਨ ਲੈ ਕੇ ਡਰ ਦੇ ਮਾਰੇ ਘਰ ਬੈਠਣਗੇ ਪਰ ਇਹ ਭੁੱਲ ਗਏ ਆ ਕਿ ਤੁਸੀਂ ਜਿਹੜਾ ਦੇਸ਼ ਭਗਤੀ ਦਾ ਸਿਰ ਤੇ ਤਾਜ ਆਪਣਾ ਝੂਠਾ ਸੱਚਾ ਜਿਹਾ ਪਾਈ ਫਿਰਦੇ ਸੀਗੇ ਉਹ ਸਾਰਾ ਲੋਕਾਂ ਨੇ ਲਾ ਕੇ ਆਪਣੀ ਕੱਛੇ ਕੱਛੇ ਮਾਰ ਲਿਆ ਤੁਸੀਂ ਹੁਣ ਤੁਹਾਨੂੰ ਲੋਕ ਦੇਸ਼ ਭਗਤ ਨਹੀਂ ਮੰਨਦੇ ਹੈਗੇ ਉਹਨਾਂ ਨੇ ਦੇਖਿਆ ਕਿ ਕਿਵੇਂ ਕਿਵੇਂ ਤੁਸੀਂ ਇਲੈਕਸ਼ਨਾਂ ਪਿਛਲੀਆਂ ਜਿੱਤੀਆਂ ਪੁਲਵਾਮਾ ਦੇ ਨਾਲ ਜਿਹੜਾ ਉੱਥੇ ਬਾਲਾਕੋਟ ਦੇ ਪਾਕਿਸਤਾਨ ਤੇ ਹਮਲਾ ਕਰਕੇ ਉਹਦੇ ਐਕਸਕਿਊਜ਼ ਦੇ ਵਿੱਚ ਉਹ ਸਾਰਾ ਕਰਕੇ ਤੇ ਸਿਰਫ ਵੋਟਾਂ ਜਿੱਤਣ ਲਈ ਵੋਟਾਂ ਇਕੱਠੀਆਂ ਕਰਨ ਲਈ ਇੱਕ ਉਹ ਸਾਰਾ ਡਰਾਮਾ ਤੁਸੀਂ ਆਪਣੇ ਤੌਰ ਦੇ ਉੱਤੇ ਦਿਖਾਇਆ ਔਰ ਉਹਦਾ ਫਾਇਦਾ ਵੀ ਲਿਆ ਵਰਤਿਆ ਵੀ ਖੁਦ ਜਿਹੜੇ ਮੋਦੀ ਜੀ ਉਸ ਗੱਲ ਨੂੰ ਕੰਪੇਨ ਦੇ ਵਿੱਚ ਕਰਦੇ ਰਹੇ ਆ ਕਿ ਸਾਨੂੰ ਉਹਨਾਂ ਦੇ ਨਾਂ ਤੇ ਵੋਟਾਂ ਪਾਓ ਹੁਣ ਇਸ ਤਰੀਕੇ ਦਾ ਜਦੋਂ ਸਾਰਾ ਡਰਾਉਣ ਦਾ ਧਮਕਾਉਣ ਦਾ ਵੋਟਾਂ ਤੱਕ ਜਿਹੜੀ ਆ ਇਹ ਜਿਸ ਤਰ੍ਹਾਂ ਹੁਣ ਅੰਦੋਲਨਕਾਰੀਆਂ ਨੂੰ ਅੰਦੋਲਨ ਜੀਵੀ ਕਹਿੰਦੇ ਆ ਇਹ ਸੱਤਾ ਜੀਵੀ ਬਣ ਚੁੱਕੇ ਆ ਜਿਹੜੇ ਪ੍ਰਧਾਨ ਮੰਤਰੀ ਹੋਣ ਬੀਜੇਪੀ ਹੋਵੇ ਉਹਨਾਂ ਦੇ ਅਮਿਤ ਸ਼ਾਹ ਲੀਡਰ ਹੋਣ ਤੇ ਔਰ ਜੋ ਟੂਲ ਕਿੱਟ ਦੀ ਆਪਣੇ ਕਾਡਰ ਨੂੰ ਕਹਿ ਰਿਹਾ ਕਿ ਅਸੀਂ ਕਿਵੇਂ ਪੈਰਲਲ ਇੱਕ ਨੈਟਵਰਕ ਬਣਾ ਕੇ ਕਰ ਰਹੇ ਹਾਂ ਡਰਾਉਣ ਦਾ ਤੇ ਹਸਾਉਣ ਦਾ ਇਸ ਦਾ ਮਤਲਬ ਵੀ ਇਹੀ ਹੈਗਾ ਆ ਕਿ ਉਹ ਇੱਕ ਕਿਸਮ ਦੇ ਨਾਲ ਹੁਣ ਆਪਣਾ ਗਗਨ ਜੀ ਜਿਹੜੀ ਇਸ ਕਿਸਮ ਦੀ ਉਹਨਾਂ ਨੇ ਪਾਇਆ ਹੋਇਆ ਆ ਆਪਣਾ ਉਹ ਲੋਕਾਂ 'ਚ ਜਦੋਂ ਲਗਾਤਾਰ ਮੈਂ ਕਹਿਣਾ ਚਾਹੁੰਦਾ ਕਿ ਜਾਂਦਾ ਆ ਤੇ ਉਹ ਲੋਕ ਉਸਨੂੰ ਸਮਝ ਚੁੱਕੇ ਆ ਹੁਣ ਉਹ ਗੱਲ ਕਰਨਗੇ ਜਿਹੜੀ ਵਿਦੇਸ਼ਾਂ ਦੇ ਕਨੈਕਸ਼ਨ ਦੀ ਤੁਸੀਂ ਗੱਲ ਕਰਦੇ ਹੋ ਉਹ 'ਚ ਦੋ ਕਿਸਮ ਦੇ ਆ ਇੱਕ ਹੈਗਾ ਆ ਜਿਹੜਾ ਤਨਮਨਜੀਤ ਢੇਸੀ ਉੱਥੇ ਰੋਜ਼ ਲੇਬਰ ਪਾਰਟੀ ਦੇ ਹੈਗੇ ਐਮ ਪੀ ਆ ਉੱਥੇ ਅਸੈਂਬਲੀ ਦੇ ਵਿੱਚ ਬ੍ਰਿਟਿਸ਼ ਦੇ ਵਿੱਚ ਵੀ ਕਰਦੇ ਆ ਉਹਨੂੰ ਕੀ ਕਹਿਣਗੇ ਕੁਛ ਨਹੀਂ ਕਹਿ ਸਕਦੇ ਜੇ ਕੈਨੇਡਾ ਦਾ ਪ੍ਰਧਾਨ ਮੰਤਰੀ ਹੈ ਜਸਟਿਨ ਟਰੂਡੋ ਜੀ ਉਹ ਉੱਥੇ ਕੋਈ ਕਹਿੰਦਾ ਕਿ ਤੁਸੀਂ ਯਾਰ ਆਪਣਾ ਧਿਆਨ ਦਿਓ ਤੁਸੀਂ ਸਾਡੇ ਬਿਆਨ ਨੂੰ ਵੀ ਘੱਟਤਾ ਕਨਵਰਜੇਸ਼ਨ ਨੂੰ ਵੀ ਘੱਟਤਾ ਉਹ ਵੀ ਕਹਿੰਦਾ ਕਿ ਅਸੀਂ ਤਾਂ ਕਿਸਾਨਾਂ ਦੇ ਹੱਕ 'ਚ ਬੋਲਿਓ ਉਹਨੂੰ ਵੀ ਦੱਸੋ ਅਸੀਂ ਚਾਹੁੰਦੇ ਹਾਂ ਕਿ ਹਿਊਮਨ ਰਾਈਟਸ ਹੋਣੇ ਚਾਹੀਦੇ ਉਹਦਾ ਇਹ ਕੀ ਕਰਨਗੇ ਇਹ ਕੀ ਕਰਦੇ ਆ ਕਿ ਆਪਣੀ ਇਸ ਜਿਹੜੀ ਮਾਨਸਿਕਤਾ ਦੇ ਵਿੱਚੋਂ ਜਿਹੜੀ ਇਹਨਾਂ ਨੇ ਆਪਣੇ ਆਪ ਨੂੰ ਆਪ ਹੀ ਦੇਸ਼ ਭਗਤ ਕਰਾਰ ਦਿੱਤਾ ਦੂਸਰਿਆਂ ਨੂੰ ਦੇਸ਼ ਵਿਰੋਧੀ ਦੇਸ਼ ਧਰੋਹੀ ਕਰਾਰ ਦੇ ਕੇ ਤੇ ਆਪਣੇ ਜਿਹੜੇ ਲੋਕਾਂ ਥੱਲੇ ਕਾਡਰ ਤਿਆਰ ਕੀਤਾ ਉਹਨਾਂ 'ਚੋਂ ਆਈਸੋਲੇਟ ਕਰਕੇ ਉਹਨਾਂ ਦੇ ਉੱਤੇ ਹਮਲਾ ਕਰਾਉਣਾ ਚਾਹੁੰਦੇ ਆ ਉਹਨਾਂ ਤੋਂ ਅਲੱਗ ਥਲੱਗ ਪਵਾਉਣਾ ਚਾਹੁੰਦੇ ਆ ਦੂਜੇ ਪਾਸੇ ਉਹ ਕੰਪੇਨ ਚਲਾਉਂਦੇ ਆ ਭਾਰਤ ਮਾਤਾ ਕੀ ਜੈ ਵੰਦੇ ਮਾਤਰਮ ਚੱਕ ਦਿਆਂਗੇ ਜੈ ਸ਼੍ਰੀ ਰਾਮ ਇਹੋ ਜਿਹਾ ਕੰਪੇਨ ਕਰਾਉਂਦੇ ਆ ਉਹਨਾਂ ਬੰਦਿਆਂ ਨੂੰ ਕਾਰਨਰ ਕਰ ਲਈ ਪਹਿਲਾਂ ਲੇਬਲ ਕਰੋ ਫਿਰ ਕਾਰਨਰ ਕਰੋ ਪਰ ਗਗਨ ਜੀ ਇਹ ਬਹੁਤੀ ਦੇਰ ਚੱਲੂ ਨਹੀਂ ਲੋਕ ਸਮਝ ਗਏ ਆ ਇਸੇ ਕਰਕੇ ਜਿਹੜੇ ਹੁਣ ਪ੍ਰਧਾਨ ਮੰਤਰੀ ਜੀ ਮਨ ਕੀ ਬਾਤ ਕਰਦੇ ਆ ਉਹ ਡਿਸਲਾਈਕ ਦੇ ਨਾਲ ਜਿਹੜਾ ਉਹਨਾਂ ਦਾ ਟੋਕਰਾ ਜ਼ਿਆਦਾ ਭਰ ਦਿੰਦੇ ਆ ਲਾਈਕ ਦੇ ਜਿਹੜਾ ਲੀਕ ਹੋ ਜਾਂਦਾ ਉਹ ਕੋਈ ਬਹੁਤਾ ਹੁੰਦਾ ਨਹੀਂ ਕਿਉਂਕਿ ਲੋਕ ਸਮਝ ਗਏ ਆ ਇਹਦੇ ਵਿੱਚ ਜਿਹੜੇ ਲੋਕਾਂ ਨੂੰ ਇੱਕ ਪਾਸੇ ਇਹ ਕਿਹਾ ਜਾਂਦਾ ਹੈ ਕਿ ਇੱਕ ਪਾਸੇ ਸਰਕਾਰ ਦੇ ਮੰਤਰੀ ਜਾਂ ਸਿਆਸਤਦਾਨ ਨੇ ਨਾਰਾ ਦਿੰਦੇ ਹੈ ਵੀ ਸਾਡਾ ਸੱਭਿਆਚਾਰ ਜਿਹੜਾ ਹੈਗਾ ਉਹ ਤਾਂ ਇਹ ਦੱਸਦਾ ਹੈ ਵੀ ਵਸੂਧੈਵ ਕੁਟੁੰਬਕਮ ਪੂਰੀ ਧਰਤੀ ਇੱਕ ਪਰਿਵਾਰ ਹੈ ਉਸੇ ਧਰਤੀ ਦੇ ਕਿਸੇ ਹੋਰ ਖੁੰਝੇ 'ਚੋਂ ਜਦੋਂ ਉਸੇ ਪਰਿਵਾਰ ਦੇ ਹੀ ਜੇਕਰ ਅਸੀਂ ਪੂਰੀ ਧਰਤੀ ਨੂੰ ਪਰਿਵਾਰ ਮੰਨਦੇ ਹਾਂ ਫਿਰ ਉਸ ਪਰਿਵਾਰ ਦੇ ਹੀ ਦੂਸਰੇ ਖੁੰਝੇ 'ਚ ਬੈਠੇ ਹੋਏ ਲੋਕ ਜੇ ਉਸੇ ਪਰਿਵਾਰ ਦੇ ਕੁਝ ਮੈਂਬਰਾਂ ਦੇ ਪ੍ਰਦਰਸ਼ਨ ਦੀ ਹਿਮਾਇਤ ਕਰਦੇ ਹੈ ਫਿਰ ਉਸਨੂੰ ਅਸੀਂ ਵਿਦੇਸ਼ੀ ਕੁਨੈਕਸ਼ਨ ਕਹਿ ਦਿੰਦੇ ਹਾਂ ਤਾਂ ਇਹ ਸੱਭਿਆਚਾਰ ਨੂੰ ਵੀ ਪੂਰਦੇ ਆ ਫਿਰ ਸਾਡੇ ਨਹੀਂ ਉਹ ਜਿਹੜਾ ਕਟੰਬ ਕਟਾਉਂਗ ਮੈਨੂੰ ਕਹਿਣਾ ਨਹੀਂ ਆਉਂਦਾ ਵਸੂਧੈਵ ਕੁਟੁੰਬਕਮ ਜਿਹੜਾ ਹਾਂਜੀ ਮੰਗਦੇ ਆ ਹਾਂ ਇਹਦਾ ਸੰਸਕ੍ਰਿਤ ਦਾ ਵਰਡ ਆ ਜੀ ਤੇ ਗਗਨ ਜੀ ਉਸ ਨੂੰ ਉਹ ਜਿਹੜਾ ਆ ਹੁਣ ਇਹ ਉਸ ਨੂੰ ਨਹੀਂ ਕਰਦੇ ਇਹ ਜਿਹੜਾ ਪਰਿਵਾਰ ਜਿਹੜਾ ਹੈ ਸੰਘ ਪਰਿਵਾਰ ਨੂੰ ਆਪਣਾ ਪਰਿਵਾਰ ਮੰਨਦੇ ਆਰਐਸਐਸ ਨੂੰ ਉਹਨੂੰ ਕਹਿੰਦੇ ਆ ਨਾ ਸੰਘ ਪਰਿਵਾਰ ਉਹ ਪਰਿਵਾਰ ਕਹਿੰਦੇ ਉਹਨੂੰ ਬਾਕੀ ਕੋਈ ਪਰਿਵਾਰ ਨਹੀਂ ਦੁਨੀਆਦਾਰੀ ਇਹਦੇ 'ਚ ਕ੍ਰਿਸਚੀਅਨ ਨਹੀਂ ਕਾਮਰੇਡ ਨਹੀਂ ਤੇ ਇਸਲਾਮ ਤੇ ਬਿਲਕੁਲ ਹੀ ਨਹੀਂ ਇਹ ਤਿੰਨੇ ਇਹਨਾਂ ਦੇ ਐਨਮੀ ਹੈਗੇ ਤੇ ਉਹਨਾਂ ਦੇ ਨਾਂ ਦੇ ਉੱਤੇ ਇਹਨਾਂ ਨੂੰ ਬਾਹਰੀ ਕਹਿ ਕੇ ਤੇ ਤੁਸੀਂ ਦੇਖਿਆ ਕਿ ਕਦੀ ਇਹਨਾਂ ਨੂੰ ਨਕਸਲਾਈਟ ਕਿਹਾ ਕਦੀ ਇਹਨਾਂ ਨੇ ਬਾਹਰੀ ਦਾ ਮਤਲਬ ਕ੍ਰਿਸਚੀਅਨ ਜਦੋਂ ਇਸਲਾਮ ਨੂੰ ਕਹਿੰਦੇ ਤੇ ਤੁਸੀਂ ਪਾਕਿਸਤਾਨ ਦਾ ਵੀ ਵਿੱਚ ਆ ਜਾਂਦਾ ਉਹ ਵੀ ਵਿਦੇਸ਼ੀਆਂ ਦਾ ਆ ਜਾਂਦਾ ਇੱਕੋ ਹੀ ਆ ਕਿ ਅਜੇ ਚੀਨ ਦਾ ਵੀ ਵਿੱਚ ਨਾ ਕਿਉਂਕਿ ਚੀਨ ਦੇ ਵਿਰੁੱਧ ਇੱਥੇ ਕਹੇ ਵੀ ਕਾਫੀ ਭਾਵਨਾ ਛੇਤੀ ਭੜਕ ਜਾਂਦੀ ਆ ਪਿੱਛੇ ਜਿਹੜੇ ਹੋਇਆ ਸਾਰਾ ਲਦਾਖ ਦੇ ਵਿੱਚ ਉਹਦੇ ਕਰਕੇ ਇਹ ਸਾਰੀਆਂ ਜਿਹੜੀਆਂ ਭਾਵਨਾਵਾਂ ਨੂੰ ਭੜਕਾ ਤੇ ਰਹੇ ਆ ਗਗਨ ਜੀ ਪਰ ਇਹਦੇ ਚੋਂ ਕੁਛ ਨਹੀਂ ਨਿਕਲਣਾ ਚਾਹੁੰਦੇ ਇਹੀ ਆ ਇਹ ਕਰਨਾ ਕਿ ਅਸੀਂ ਕਦੀ ਖਾਲਿਸਤਾਨ ਦੇ ਨਾਂ ਤੇ ਕਦੀ ਕਿਸੇ ਦੇ ਨਾਂ ਤੇ ਇਹਨਾਂ ਨੇ ਸਾਰੇ ਦਾਅ ਪੇਚ ਲਾ ਕੇ ਦੇਖੀ ਉਹਦਾ ਕੋਈ ਫਾਇਦਾ ਨਿਕਲਿਆ ਨਹੀਂਗਾ
ਹੁਣ ਇਹਨਾਂ ਨੇ ਅਖੀਰਲਾ ਜਿਹੜਾ ਦਾਅ ਪੇਸ਼ ਸੀਗਾ ਕਿ ਆਪਾਂ ਟਰੈਕਟਰ ਰੈਲੀ ਨੂੰ ਡਾਈਵਰਟ ਕਰਕੇ ਕਿਵੇਂ ਨਾ ਕਿਵੇਂ ਉਹਦੇ ਵਿੱਚੋਂ ਕੋਈ ਨਵਾਂ ਏਜੰਡਾ ਕੱਢੀਏ। ਉਹਦੇ 'ਚ ਇੱਕ ਵਾਰੀ ਇਹ ਕਾਫੀ ਹੱਦ ਤੱਕ ਇੱਕ ਦੋ ਦਿਨ ਕਾਮਯਾਬ ਵੀ ਰਹੇ, ਪਰ ਜਦੋਂ ਜ਼ਿਆਦਾ ਉਹਦੇ 'ਤੇ ਧੱਕਾ ਮਾਰ ਲੱਗੇ ਤੇ ਜਿਹੜੀ ਥੱਲਿਓਂ ਆਵਾਜ਼ ਵੱਡੇ ਪੱਧਰ ਤੇ ਗਰਜ ਕੇ ਆਈ, ਉਹ ਬਿਲਕੁਲ ਪਿੱਛੇ ਹਟ ਗਏ, ਪਿੱਛੇ ਬੈਠ ਗਏ। ਤੇ ਹੁਣ ਮੈਨੂੰ ਲੱਗਦਾ ਕਿ ਜਿਹੜਾ ਇਸ ਵੇਲੇ ਗ੍ਰਿਪ ਹੈਗਾ ਆ ਮੂਵਮੈਂਟਾਂ ਦਾ ਇਸ ਰੀਜਨ ਦੇ ਵਿੱਚ, ਨਾਰਥ ਵੈਸਟ ਇੰਡੀਆ ਦੇ ਵਿੱਚ, ਇਹ ਜਿਹੜੀਆਂ ਇੱਕਾ ਦੁੱਕਾ ਨੂੰ ਉੱਥੇ ਕੇਸ ਬਣਾਤਾ ਉੱਥੇ ਬਣਾਤਾ ਉੱਥੇ, ਉਹ ਹੁਣ ਜ਼ਿਆਦਾ ਆਉਣ ਵਾਲੇ ਸਮੇਂ 'ਚ ਕਾਮਯਾਬ ਨਹੀਂ ਹੋਊਗਾ, ਕਿਉਂਕਿ ਲੋਕਾਂ ਦੇ ਵਿੱਚ ਜਾਗਰਤੀ ਤੇ ਰੋਸ ਇੰਨਾ ਜ਼ਿਆਦਾ ਪੈਦਾ ਹੋ ਗਿਆ। ਔਰ ਉਹਨਾਂ ਨੇ ਜਿਹੜਾ ਖਾਸ ਕਰਕੇ ਆਪਣੇ ਏਕੇ ਦਾ ਸਵਾਦ ਇੱਕ ਦੂਜੇ ਨਾਲ ਮਿਲ ਕੇ ਚੱਲਣ ਦੀ ਇੱਕ ਜੁਗਤ ਸਿੱਖ ਲਈ ਹੈ, ਇੱਕ ਤਰੀਕਾ ਸਿੱਖ ਲਿਆ, ਉਹ ਉਹਨਾਂ ਦਾ ਇੱਕ ਬਹੁਤ ਵੱਡਾ ਹਥਿਆਰ ਹੈ, ਔਰ ਸ਼ਾਂਤੀ 'ਚ ਰਹਿਣ ਦਾ ਤੇ ਇੱਕਮੁੱਠ ਰਹਿਣ ਦਾ, ਔਰ ਟਰਾਂਸਪੇਰੈਂਸੀ ਡੈਮੋਕਰੇਟਿਕ ਇੰਟਰਨਲ ਡੈਮੋਕਰੇਸੀ ਨੂੰ ਮੇਨਟੇਨ ਰੱਖ ਕੇ ਅੱਗੇ ਕਦਮ ਵਧਾਉਣ ਦਾ, ਜਿਹੜਾ ਕਿ ਸਾਰੀਆਂ ਚੀਜ਼ਾਂ ਜੋ ਸਰਕਾਰ ਕਰ ਰਹੀ ਆ ਉਹਦੇ ਵਿਪਰੀਤ ਆ, ਉਹਦੇ ਬਿਲਕੁਲ ਉਲਟ ਹੈਗਾ। ਸਰਕਾਰ ਡੈਮੋਕਰੇਸੀ ਨੂੰ ਖਤਮ ਕਰ ਰਹੀ ਆ, ਉਹਨਾਂ ਨੂੰ ਲੋਕਾਂ ਦੇ ਉੱਤੇ ਕੋਈ ਭਰੋਸਾ ਨਹੀਂ, ਉਹ ਡੰਡੇ ਨਾਲ ਚੱਲਦੇ ਆ, ਪਿਆਰ ਨਾਲ ਨਹੀਂ ਚੱਲਦੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖਣ ਤੋਂ ਬਾਅਦ ਇਹ ਲੱਗਦਾ ਕਿ ਦੋ ਡਿਸਕੋਰਸ ਹੈਗੇ, ਕਿ ਸਰਕਾਰ ਦਾ ਧੀਰੇ ਧੀਰੇ ਫਾਸਿਸਟ ਡਿਸਕੋਰਸ ਬਣਦਾ ਜਾ ਰਿਹਾ, ਇੱਕ ਪਾਪੂਲਰ ਥੱਲਿਓਂ ਅਪਸਰ ਚ ਜਿਹੜੀ ਲੋਕੀ ਇੱਕ ਦੂਜੇ ਦਾ ਹੱਥ ਫੜ ਕੇ ਭਰੋਸਾ ਕਰਕੇ ਏਕਾ ਕਰਕੇ ਇੱਕ ਆਵਾਜ਼ ਬਣ ਕੇ ਉਹਨੇ ਉਹਦੇ ਤੇ ਅੱਗੇ ਉੱਠ ਰਹੇ ਆ। ਇਸ ਲਈ ਇਹ ਦੱਬਣ ਵਾਲਾ ਤੇ ਮੈਨੂੰ ਨਹੀਂ ਲੱਗਦਾ। ਜੇ ਮੰਨ ਲਓ ਟੈਂਪਰੇਰੀ ਇਹਦੇ ਚ ਲੱਲ ਆ ਜਾਂਦਾ, ਕੋਈ ਖੜੋਤ ਵੀ ਆ ਜਾਂਦੀ ਹੈ, ਤਾਂ ਉਸ ਨਾਲੋਂ ਵੀ ਵੱਡਾ ਉਛਾਲਾ ਕਿਸੇ ਦੂਜੇ ਰੂਪ ਚ ਕਿਸੇ ਦੂਜੇ ਜਗ੍ਹਾ ਤੋਂ ਉੱਠ ਕੇ ਆਊਗਾ। ਔਰ ਮੈਨੂੰ ਲੱਗਦਾ ਕਿ ਸਾਡੇ ਦੇਸ਼ ਦੇ ਅੰਦਰ ਜਿੰਨਾ ਸਾਰਾ ਕੁਝ ਭ੍ਰਸ਼ਟ ਹੋ ਚੁੱਕਾ, ਜਿੰਨਾ ਟੈਸ ਨੈਸ ਸਾਰਾ ਸਿਸਟਮ ਹੋ ਗਿਆ, ਜਿੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ, ਦਾਦਾਗਿਰੀ ਤੇ ਗੁੰਡਾਗਰਦੀ ਸਰਕਾਰ ਵੱਲੋਂ ਜਾਂ ਪੋਲੀਟੀਸ਼ੀਅਨਾਂ ਵੱਲੋਂ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਕਿ ਅਸਲ ਮਾਨਿਆਂ 'ਚ ਅਸੀਂ ਉਹਨਾਂ ਨੂੰ ਪੈਸਾ ਇਸ ਕਰਕੇ ਇੰਨਾ ਦਿੰਦੇ ਹਾਂ, ਤਨਖਾਹਾਂ ਸੁੱਖ ਸੁਵਿਧਾ, ਕਿ ਉਹ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਵੇ, ਉਹ ਉਹਦੇ ਉਲਟ ਕਰਦੇ ਆ ਤੇ ਨਿੱਜੀ ਸਵਾਰਥ ਤੇ ਪਾਰਟੀਆਂ ਦੇ ਤੇ ਸੱਤਾ 'ਚ ਰਹਿਣ ਲਈ, ਸੱਤਾ ਜਿਹਨੂੰ ਕਹਿੰਦੇ ਆ ਜੀਵੀ ਬਣ ਚੁੱਕੇ ਆ, ਸੱਤਾ ਜੀਵੀ, ਉਹ ਸੱਤਾ ਤੋਂ ਬਗੈਰ ਨਹੀਂ ਬਚ ਸਕਦੇ। ਤੁਸੀਂ ਛੱਡੋ ਪ੍ਰਦੂਸ਼ਣ, ਜਿਹੜੇ ਆਪਾਂ ਪ੍ਰਦਰਸ਼ਨ ਜੀਵੀ ਦਾ ਗੱਲ ਕਹਿੰਦੇ ਆ, ਇਹ ਵੀ ਇਹੀ ਪੈਰਾਸਾਈਟ ਹੈਗੇ ਆ, ਜਿਹਨਾਂ ਨੇ ਕਿਹਾ ਪਰਜੀਵੀ ਕਹਿੰਦੇ ਆ, ਸਭ ਤੋਂ ਵੱਡੇ ਪੈਰਾਸਾਈਟ ਇਹ ਜਿਹੜੇ ਸੱਤਾ ਜੀਵੀ ਆ, ਮੋਦੀ ਕਹਿ ਲਓ ਜਾਂ ਅਮਿਤ ਸ਼ਾਹ ਕਹਿ ਲਓ ਜਾਂ ਉਹਨਾਂ ਵਰਗੇ ਜਿੰਨੇ ਵੀ ਹੋ ਰਿਹਾ, ਇਹਨਾਂ ਦੇ ਵਿਰੁੱਧ ਇਹ ਹੁਣ ਜਿਹੜਾ ਥੱਲਿਓਂ ਮਹਾਨ ਉੱਠਿਆ, ਵੱਡਾ ਮਹਾਜ ਬਣਿਆ ਹੋਇਆ ਲੋਕਾਂ ਦਾ, ਸਹਿਜ ਸਹਿਜ ਸੁਭਾਅ ਬਣਿਆ, ਕਿਸੇ ਨੇ ਵੀ ਉਹਨਾਂ ਨੂੰ ਕਿਹਾ, ਉਹ ਖੁਦ ਇਕੱਠੇ ਹੋਏ ਆ, ਪਾਪੂਲਰ ਅਫਸਰ ਚ ਮੈਂ ਇਹਨੂੰ ਕਹੂੰਗਾ, ਇਹ ਰੁਕੂਗੀ ਨਹੀਂ, ਕਿਉਂਕਿ ਇਹਦਾ ਜਿਹੜਾ ਸਵਾਦ ਲੋਕਾਂ ਨੇ ਲੈ ਲਿਆ, ਔਰ ਜਿਹਦਾ ਜਿਹੜਾ ਇਹਦੇ ਵਿੱਚ ਆਨੰਦ ਲੋਕਾਂ ਨੂੰ ਆਇਆ, ਉਹ ਆਉਣ ਵਾਲੇ ਸਮੇਂ ਦੀ ਇੱਕ ਨਵੀਂ ਰਾਜਨੀਤੀ ਲਈ ਇੱਕ ਨਵਾਂ ਰਸਤਾ ਖੋਲੂਗਾ। ਨਵਾਂ ਰਾਹ ਖੁੱਲੇਗਾ, ਨਵਾਂ ਰਾਹ ਕਿਹੜਾ ਹੋਏਗਾ ਇਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਜਿਹੜੀ ਕਿਸਾਨਾਂ ਵੱਲੋਂ ਕੋਸ਼ਿਸ਼ ਹੋ ਰਹੀ ਹੈ, ਜਿਹੜੀ ਵਕੀਲ ਫੋਰ ਫਾਰਮਰਸ ਕਰਕੇ ਜਿਹੜਾ ਇੱਕ ਸ਼ੁਰੂਆਤ ਕੀਤੀ ਹੈ ਅੱਜ ਕਾਨੂੰਨੀ ਲੜਾਈ ਨੂੰ ਲੜਨ ਦੇ ਲਈ, ਉਹ ਕਿਹੜੀ ਲੜਾਈ ਜਿੱਤ ਸਕਦੇ ਹੈ ਇਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਛੋਟਾ ਜਿਹਾ ਬ੍ਰੇਕ ਲੈ ਰਹੇ, ਛੇਤੀ ਵਾਪਸ ਆ ਰਹੇ। ਮੁੜ ਸਵਾਗਤ ਕਰਦੇ ਹਾਂ ਦਰਸ਼ਕਾਂ ਦਾ। ਕਿਸਾਨ ਨਾਲ ਅੰਦੋਲਨ ਤੇ ਕੀ ਅਸਰ, ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦਾ ਮੁੱਦਾ ਦੇ ਵਿੱਚ ਸਾਡੇ ਨਾਲ ਖਾਸ ਮਹਿਮਾਨ ਪ੍ਰੋਫੈਸਰ ਮਨਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਸਰ, ਕਿਸਾਨਾਂ ਵੱਲੋਂ ਜਿਹੜੀ ਹੁਣ ਕੋਸ਼ਿਸ਼ ਹੋਈ ਹੈ ਅੱਜ ਜਿਹੜਾ ਹੈਗਾ, ਇੱਕ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਪੈਰਲਲ ਜਿਹੜਾ ਹੈਗਾ, ਜਿਹਨਾਂ ਚੀਜ਼ਾਂ 'ਤੇ ਸਰਕਾਰ ਘੇਰਨ ਦੀ ਕੋਸ਼ਿਸ਼ ਕਿਸੇ ਵੇਲੇ ਕਰਦੀ ਸੀਗੀ, ਉਹਨਾਂ ਕੋਸ਼ਿਸ਼ਾਂ 'ਤੇ ਹੁਣ ਜਿਹੜਾ ਹੈਗਾ, ਉਹ ਕਿਸਾਨ ਜਿਸ ਨੂੰ ਕਦੇ ਅਨਪੜ੍ਹ ਕਹਿ ਦਿੱਤਾ ਗਿਆ, ਕਦੇ ਇਹ ਕਿਹਾ ਗਿਆ ਕਿ ਇਸ ਨੂੰ ਤਾਂ ਕੁਛ ਪਤਾ ਹੀ ਨਹੀਂ ਹੈਗਾ, ਉਹ ਢੁੱਕਵਾਂ ਜਵਾਬ ਜਿਹੜਾ ਹੈਗਾ ਰਿਵਰਸ ਆਰਡਰ ਦੇ ਵਿੱਚ ਜਿਹੜਾ ਹੈਗਾ, ਵਾਪਸ ਜਿਹੜਾ ਹੈਗਾ ਸਰਕਾਰ ਨੂੰ ਉਸੇ ਦੀ ਜ਼ਬਾਨ ਵਿੱਚ ਜਵਾਬ ਦੇ ਰਿਹਾ। ਡਿਜੀਟਲ ਪਲੈਟਫਾਰਮ ਦੀ ਗੱਲ ਆਈ ਤਾਂ ਡਿਜੀਟਲ ਟੀਮ ਤਿਆਰ ਹੋ ਗਈ, ITI ਸੈੱਲ ਤਿਆਰ ਹੋ ਗਿਆ, ਹੁਣ ਜਿਹੜਾ ਕਾਨੂੰਨਾਂ ਦੀ ਗੱਲ ਆਈ ਹੈ, ਕਾਨੂੰਨੀ ਦਾਅ ਪੇਸ਼ ਦੀ ਗੱਲ ਆਈ ਹੈ, ਤਾਂ ਵਕੀਲ ਫੋਰ ਫਾਰਮਰਸ ਕਰਕੇ ਇੱਕ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਵਕੀਲਾਂ ਦਾ ਪੈਨਲ ਜਿਹੜਾ ਹੈਗਾ ਉਹ ਤਿਆਰ ਕਰ ਦਿੱਤਾ ਗਿਆ। ਪਰ ਦੂਜੇ ਪਾਸੇ ਜਦੋਂ ਅਸੀਂ ਐਸਟੈਬਲਿਸ਼ਮੈਂਟ ਦੀ ਗੱਲ ਕਰਦੇ ਹਾਂ, ਸਰਕਾਰ ਦੀ ਗੱਲ ਕਰਦੇ ਹਾਂ, ਔਰ ਉਸ ਦੀ ਤਾਕਤ ਦੀ ਗੱਲ ਕਰਦੇ ਹਾਂ, ਔਰ ਉਸਦੇ ਕੋਲ ਜਿਹੜੇ ਸੋਰਸਿਸ ਦੀ ਗੱਲ ਕਰਦੇ ਹਾਂ, ਵਕੀਲ ਫੋਰ ਫਾਰਮਰਸ ਨੂੰ ਉਸ ਪੂਰੀ ਤਾਕਤ ਦੇ ਅੱਗੇ ਜਿਹੜਾ ਹੈਗਾ, ਕਿਸ ਤਰੀਕੇ ਤੁਸੀਂ ਦੇਖਦੇ ਹੋ ਤੇ ਸਮਝਦੇ ਹੋ? ਦੇਖੋ, ਬਰਾਬਰ ਦੀ ਚੋਟ ਤੇ ਹੈਗੀ ਆ। ਇੱਕ ਪਾਸੇ ਲੋਕਾਂ ਨੇ ਪਹਾੜੇ ਦੇ ਟੱਟੂਆਂ ਦੇ ਨਾਲ ਲੜਾਈ ਲੜਨੀ ਆ, ਇੱਕ ਪਾਸੇ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਹੂਲ ਕੇ ਆਪਣੇ ਰਿਸੋਰਸਿਸ ਨੂੰ ਜੁਟਾ ਕੇ ਇਮਾਨਦਾਰੀ ਦਾ ਜਿਹੜਾ ਪੈਸਾ ਉੱਥੇ ਲਗਾ ਕੇ ਆਪਣਾ ਟਾਈਮ ਲਾ ਕੇ ਕੁਰਬਾਨੀਆਂ ਦੇ ਕੇ ਸ਼ਹੀਦੀਆਂ ਦੇ ਕੇ ਲੜਾਈ ਲੜਨੀ ਆ, ਦੋਹਾਂ ਦਾ ਬਿਲਕੁਲ ਇੱਕ ਅਲੱਗ ਅਲੱਗ ਕਿਸਮ ਦੀ ਹੈ। ਇਸੇ ਕਰਕੇ ਸਾਡੀ ਧਰਤੀ ਦੇ ਜਦੋਂ ਲੋਕ ਇਹ ਇਸੇ ਕਰਕੇ ਆਪਾਂ ਇਹਨੂੰ ਹੁਣ ਕਿਸਾਨ ਅੰਦੋਲਨ ਤੇ ਕਹਿੰਦੇ ਨੀ, ਗਗਨ ਜੀ ਆਪਾਂ ਰੋਜ਼ ਬੋਲਦੇ ਹਾਂ ਇਹ ਜਨ ਅੰਦੋਲਨ ਕਿਉਂ ਕਹਿੰਦੇ ਆ? ਘਰ ਘਰ ਦੇ ਵਿੱਚ ਮੈਂ ਤੇ ਹੈਰਾਨ ਆ, ਉਹ ਬੱਚੀਆਂ ਜਿਹੜੇ ਚੰਗੇ ਇੰਗਲਿਸ਼ ਸਕੂਲਾਂ 'ਚ ਬੱਚੇ ਬੱਚੀਆਂ ਪੜ੍ਹਦੇ ਆ, ਸ਼ਾਮ ਨੂੰ ਰੋਜ਼ ਚੰਡੀਗੜ੍ਹ ਦੇ ਚੌਂਕਾਂ 'ਚ ਖੜੇ ਹੁੰਦੇ ਆ, ਇੱਕ ਦੋ ਚਾਰ ਦਸ ਸੌ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਖੜੇ ਹੁੰਦੇ ਆ, ਔਰ ਰੋਜ਼, ਔਰ ਜਿਹੜਾ ਨਹੀਂ ਆਉਂਦਾ ਉਹਨੂੰ ਅਗਲੇ ਦਿਨ ਦੱਸਣਾ ਪੈਂਦਾ ਵੀ ਕੱਲ੍ਹ ਕਿਉਂ ਨਹੀਂ ਸੀ ਆਇਆ, ਉਹਨੂੰ
ਕਹਿੰਦੇ ਕਿ ਤੂੰ 10 ਬੰਦੇ ਹੁਣ ਅਗਲੀ ਵਾਰੀ ਹੋਰ ਲੈ ਕੇ ਆਉਣੇ ਇਹ ਇੱਥੇ ਹਾਲਤ ਬਣੀ ਇਹਦਾ ਮਤਲਬ ਕੀ ਹੈ ਕੁਝ ਤੇ ਦੇਖੀਏ ਆਪਾਂ ਕੁਝ ਸਮਝਣ ਦੀ ਕੋਸ਼ਿਸ਼ ਕਰੀਏ ਇਹਦਾ ਮਤਲਬ ਇਹੀ ਹੈ ਕਿ ਸਾਡੇ ਦੇਸ਼ ਦੇ ਅੰਦਰ ਇੱਕ ਨਵੀਂ ਜਾਗਰਤੀ ਸਾਡੇ ਬਰੂਹਾਂ ਦੇ ਉੱਤੇ ਆ ਕੇ ਖੜੀ ਆ ਉਹ ਦਸਕਤ ਦੇ ਰਹੀ ਹੈ ਕਿ ਉੱਠੋ ਜਾਗੋ ਹੁਣ ਵੇਲਾ ਆ ਗਿਆ ਹੁਣ ਜਿੰਨੀਆਂ ਬੇਇੱਜ਼ਤੀ ਕਰਾਉਣੀ ਸੀ ਜਿੰਨੇ ਧੱਕੇ ਖਾਣੇ ਸੀ ਜਿੰਨਾ ਤੁਸੀਂ ਇਸ ਕਿਸਮ ਦੀ ਰਾਜਨੀਤਿਕ ਜਮਾਤ ਦੇ ਕੋਲੋਂ ਆਪਣੀਆਂ ਧੱਕੇਸ਼ਾਹੀ ਜਿਹੜੀ ਬਰਦਾਸ਼ਤ ਕਰਨੀ ਸੀ ਉਹਦਾ ਵੇਲਾ ਨਿਕਲ ਗਿਆ ਹੁਣ ਤੁਸੀਂ ਆਪਣੀ ਤਾਕਤ ਪਛਾਣ ਕੇ ਜਿੰਨਾ ਦੇਖੋ ਇਹ ਜਿਹੜੀ ਗੱਲ ਕਹਿੰਦੇ ਅਨਪੜ੍ਹ ਸੀ ਉਹਨਾਂ ਨੂੰ ਪਤਾ ਕੋਈ ਨਹੀਂ ਕੋਈ ਅਨਪੜ੍ਹ ਨਹੀਂ ਹੁੰਦਾ ਕੋਈ ਬੇਵਕੂਫ ਨਹੀਂ ਹੁੰਦਾ ਮਜਬੂਰੀਆਂ ਹੁੰਦੀਆਂ ਪਰ ਇੱਕ ਸਿਹ ਤੋਂ ਬਾਅਦ ਬੰਦਾ ਜਦੋਂ ਆਕੜ ਕੇ ਖੜਾ ਹੋ ਜਾਂਦਾ ਤੇ ਚੂਹਾ ਵੀ ਬਿੱਲੀ ਨੂੰ ਅੱਗੇ ਅੱਗੇ ਲਾ ਲੈਂਦਾ ਮੇਰੀਆਂ ਅੱਖਾਂ ਦੇ ਸਾਹਮਣੇ ਵੇਖਣ ਦੀ ਗੱਲ ਹੈਗੀ ਆ ਇੱਕ ਛੋਟੀ ਜਿਹੀ ਬਿੱਲੀ ਵੀ ਕੁੱਤੇ ਨੂੰ ਅੱਗੇ ਅੱਗੇ ਭਜਾ ਲੈਂਦੀ ਕਿਉਂਕਿ ਉਹਨੂੰ ਫਿਰ ਮਰਨ ਮਿਟਣ ਤੇ ਆ ਜਾਂਦੀ ਆ ਕਿ ਹੁਣ ਮੈਂ ਜੇ ਮਰਨਾ ਹੀ ਆ ਤਾਂ ਮੈਂ ਤੈਨੂੰ ਨਹੀਂ ਛੱਡੂ ਪਹਿਲਾਂ ਦੋ ਦੰਦੀਆਂ ਤੇ ਤੇਰੇ ਵੱਢੂੰਗਾ ਉਸ ਕਿਸਮ ਦਾ ਜਦੋਂ ਜਨਤਾ ਜਿਹਨੂੰ ਐਵੇਂ ਦੱਬੀ ਕੁਚਲੀ ਗਰੀਬ ਗੁਰਬੀ ਤੇ ਪਛੜੀ ਹੋਈ ਜਾਂ ਹੋਰ ਕਿਸਮ ਦੇ ਸਮਝਦੇ ਆ ਕਿ ਇਹਨਾਂ ਦਾ ਕੀ ਆ ਇਹ ਤਾਂ ਮੱਖੀ ਮੱਛਰ ਵਾਂਗੂ ਮਾਰ ਕੇ ਪਰਾਂ ਛੁੱਟ ਦੇਣਗੇ ਜਦੋਂ ਇਹਨ ਹੋਰਡਸ ਵੱਡੀ ਗਿਣਤੀ 'ਚ ਨੰਬਰ ਜਦੋਂ ਅੱਗੇ ਆ ਕੇ ਮਾਰਚ ਕਰਦੇ ਆ ਔਰ ਆਪਣੀ ਇੱਕ ਤਨਜ਼ੀਮ ਬਣਾ ਲੈਂਦੇ ਆ ਤਾਂ ਉਹਨਾਂ ਨੂੰ ਦੇਖੋ ਅਲਟੀਮੇਟਲੀ ਜਿਹੜੇ ਸਰਕਾਰਾਂ 'ਚ ਵੀ ਕੰਮ ਕਰਦੇ ਆ ਉਹ ਹੈ ਤੇ ਸਿਵਲ ਸੁਸਾਇਟੀ ਦੇ ਬੰਦੇ ਨਾ ਉਹ ਪੈਰਲਲ ਸਟਰਕਚਰ ਖੜਾ ਕਰ ਲੈਂਦੇ ਆ ਹੁਣ ਲੋਕ ਇਹਨਾਂ ਨੇ ਹੋਟਲਾਂ 'ਚ ਰਹਿਣਾ ਉੱਥੇ ਉਹਨਾਂ ਨੇ ਟਰਾਲੀਆਂ 'ਚ ਰਹਿਣਾ ਇਹਨਾਂ ਨੇ ਉੱਥੇ ਉਹਨਾਂ ਦੇ ਖਰਚੇ ਕਰਨੇ ਆ ਤੇ ਵਿੱਚੋਂ ਕਰਪਸ਼ਨ ਕਰਨੀ ਆ ਜੇ 5 ਰੁਪਏ ਦਾ ਖਰਚਾ ਆਇਆ 50 ਦਾ ਬਿੱਲ ਪਾ ਕੇ ਕਰਨਾ ਉਹ ਇੱਥੇ ਸਾਡੇ ਲੱਕੜਾਂ ਰਾਸ਼ਨ ਸਾਰਾ ਫ੍ਰੀ ਕੰਬਲ ਫ੍ਰੀ ਯਾਨੀ ਸਾਰਾ ਕੁਝ ਚੱਲ ਰਿਹਾ ਨਾ ਉੱਥੇ ਸਾਰਾ ਕੁਝ ਹਰ ਚੀਜ਼ ਦਾ ਲੰਗਰ ਨੌਲੇਜ ਦਾ ਲੰਗਰ ਇਹ ਵਕੀਲਾਂ ਦੀ ਕਾਨੂੰਨ ਦਾ ਲੰਗਰ ਲੱਗ ਗਿਆ ਹਰ ਚੀਜ਼ ਦਾ ਮੈਡੀਕਲ ਡਾਕਟਰਾਂ ਦਾ ਲੰਗਰ ਲੱਗਾ ਆ ਨੌਲੇਜ ਦਾ ਲੰਗਰ ਲੱਗਾ ਆ ਪੇਪਰ ਆਪਣੇ ਕੱਢ ਲਏ ਤੁਸੀਂ ਜੇ ਅਟਰੈਕਟਡ ਟੂ ਟਵਿੱਟਰ ਚੱਲ ਪਾ ਆਪਾਂ ਇਹ ਕਹਿ ਲਈਏ ਕਿ ਇਹ ਉਹ ਸੋਸ਼ਲ ਸਟਰਕਚਰ ਤਿਆਰ ਹੋ ਰਿਹਾ ਜਿਸ ਨੂੰ ਅਸੀਂ ਅਸਲ ਮਾਇਨੇ ਜਿਹੜਾ ਹੈਗਾ ਅਸੀਂ ਲੋਚਦੇ ਸੀਗੇ ਕਿ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਸਾਡਾ ਢਾਂਚਾ ਬਹੁਤ ਤਕੜੀ ਗੱਲ ਕਹੀ ਹੈ ਇਹ ਉਹਦੀ ਇੱਕ ਪ੍ਰੀਲਿਮਿਨਰੀ ਫਾਰਮ ਹੈ ਇਹ ਲੋਕਾਂ ਨੂੰ ਸਵਾਦ ਹੈ ਕਿ ਵਾਕਿਆ ਯਾਰ ਇੰਜ ਵੀ ਜੀਵਨ ਜੀਆ ਜਾ ਸਕਦਾ ਇਸੇ ਕਰਕੇ ਜਿਹੜੇ ਟਿੱਕਰੀ ਔਰ ਸਿੰਘੂ ਬਾਰਡਰ ਦੇ ਉੱਤੇ ਦੋ ਸ਼ਹਿਰ ਵਸੇ ਆ ਮੈਂ ਉਹਨਾਂ ਨੂੰ ਬੇਗਮਪੁਰਾ ਕਹਿੰਦਾ ਕਿ ਬੇਗਮ ਜਿੱਥੇ ਕੋਈ ਕੰਮ ਨਹੀਂ ਤੁਸੀਂ ਟੁੱਥਪੇਸਟ ਵੀ ਘਰ ਇੱਥੇ ਰਹਿ ਗਿਆ ਸਾਬਣ ਵੀ ਹੈ ਨਹੀਂ ਹੈ ਤੁਹਾਡੇ ਕੋਲ ਕੱਛਾ ਬਣਾਉਣ ਵੀ ਹੈ ਨਹੀਂ ਤੁਸੀਂ ਚਲੇ ਜਾਓ ਉੱਥੇ ਇੱਕ ਵਾਰੀ ਉਹ ਸਾਰੇ ਲੋਕ ਤੁਹਾਨੂੰ ਕੰਬਲ ਵੀ ਦੇਣਗੇ ਕੋਟ ਵੀ ਦੇਣਗੇ ਟਾਈ ਵੀ ਬੂਟ ਵੀ ਚੱਪਲ ਵੀ ਸਵੇਰੇ ਚਾਹ ਵੀ ਪਿਲਾਉਣਗੇ ਪਕੌੜੇ ਵੀ ਖਿਲਾਉਣਗੇ ਦੁਪਹਿਰ ਦੀ ਰੋਟੀ ਦੇਣਗੇ ਤੁਸੀਂ ਉੱਥੇ ਮਹੀਨਿਆਂ ਭਰ ਬੰਦੇ ਬੈਠੇ ਬੰਦੇ ਉੱਥੇ ਜਿਹੜੇ ਰਹਿ ਰਹੇ ਆ ਉਹ ਘਰ ਆਪਣੇ ਆਉਣ ਲੱਗਿਆਂ ਇੰਨੀ ਕੰਨੀ ਕਤਰਾਉਂਦੇ ਮੈਂ ਬੱਚੇ ਦੇਖੇ ਜਿਹੜੇ ਰੋਂਦੇ ਸੀ ਕਹਿੰਦੇ ਸਾਡੀ ਅਸਲੀ ਧਰਤੀ ਇਹ ਹੈ ਅਸਲੀ ਜਿੱਥੇ ਸਾਨੂੰ ਇੰਨਾ ਪਿਆਰ ਸਤਿਕਾਰ ਅਦਬ ਮਿਲ ਰਿਹਾ ਜਿੱਥੇ ਅਸੀਂ ਮਿਹਨਤ ਦਾ ਸਾਡਾ ਫਲ ਲੱਗ ਰਿਹਾ ਐਕਨੋਲਜਮੈਂਟ ਹੈਗਾ ਜਿੰਨਾ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ ਲੋਕ ਸਾਨੂੰ ਸ਼ਾਬਾਸ਼ ਦਿੰਦੇ ਇੱਥੇ ਤੁਸੀਂ ਜਿੰਨਾ ਵੀ ਮਿਹਨਤ ਕਰੀ ਜਾਓ ਸਰਕਾਰਾਂ ਦੇ ਉਨਾ ਹੀ ਜਿਹੜਾ ਮਿਹਨਤ ਕਰੂ ਉਹ ਮਰੂ ਜਿਹੜਾ ਵਿਹਲੜ ਹੋਊਗਾ ਉਹਦੀ ਤਰੱਕੀਆਂ ਪਾਊਗਾ ਇਹ ਉਲਟਿਆ ਨਾ ਕੰਮ ਉੱਥੇ ਇੱਕ ਜਿਹੜਾ ਜਨ ਜਿੱਥੇ ਉੱਥੇ ਤੁਹਾਡੀ ਹਰ ਇੱਕ ਚੀਜ਼ ਦੀ ਐਕਨੋਲਜਮੈਂਟ ਹੈਗੀ ਆ ਤੁਹਾਨੂੰ ਸ਼ਾਬਾਸ਼ ਮਿਲਦੀ ਆ ਔਰ ਤੁਹਾਡੀ ਇੱਕ ਆਇਡੈਂਟੀਟੀ ਬਣਦੀ ਆ ਜਿਹੜੀ ਕਿ ਤੁਸੀਂ ਕੁਛ ਵੀ ਨਹੀਂ ਆ ਇੱਥੇ ਤੁਸੀਂ ਇੱਕ ਨੰਬਰ ਹੈਗੇ ਆ ਸਿੰਪਲੀ ਸੈਂਸਸ ਦੇ ਜਿਵੇਂ ਇੰਨੀ ਪਾਪੂਲੇਸ਼ਨ ਵੱਧ ਗਈ ਜੀ ਇੰਨੇ ਦਲਿਤ ਆ ਜੀ ਇੰਨੀਆਂ ਔਰਤਾਂ ਨੰਬਰ ਹੈਗੇ ਕੱਖ ਨਹੀਂ ਉੱਥੇ ਇਕੱਲੇ ਇਕੱਲੇ ਬੰਦੇ ਦਾ ਹਿਸਾਬ ਹੁੰਦਾ ਇਕੱਲੇ ਇਕੱਲੇ ਬੰਦੇ ਦੀ ਆਇਡੈਂਟੀਟੀ ਬਣਦੀ ਆ ਔਰ ਉਹਦੇ ਵਿੱਚ ਜਿਹੜੇ ਬੱਚੇ ਇੱਥੇ ਕੋਈ ਕਿਤੇ ਜੂਠਾ ਕੌਲੀ ਨਹੀਂ ਚੁੱਕ ਕੇ ਰੱਖਦੇ ਘਰ ਦੇ ਵਿੱਚ ਉੱਥੇ ਜਾ ਕੇ ਝਾੜੂ ਸੜਕਾਂ ਤੇ ਲਾ ਕੇ ਆਨੰਦ ਕਿਉਂ ਆ ਇਹ ਕਿਉਂ ਹੁੰਦਾ ਉਸ ਨੂੰ ਸਮਝਣ ਦੀ ਲੋੜ ਆ ਔਰ ਮੈਂ ਕਹਿੰਦਾ ਕਿ ਚੰਗੇ ਸਮਾਜ ਦੀ ਜਿਹੜੀ ਸਿਰਜਣਾ ਆਉਣ ਵਾਲੇ ਸਮੇਂ 'ਚ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰਾਂ ਬਣਾਉਣ ਉਹ ਲੋਕਾਂ ਨੇ ਬਣਾ ਕੇ ਦਿਖਾਤਾ ਔਰ ਇੱਥੇ ਸਾਰੀ ਦੁਨੀਆ ਦੇ ਲੋਕਾਂ ਨੂੰ ਜਾ ਕੇ ਇਹ ਬੇਗਮਪੁਰੇ 'ਚ ਜਾਣਾ ਚਾਹੀਦਾ ਤੇ ਜਿਹੜੀ ਉੱਥੇ ਕਿਸਾਨ ਯੂਨੀਵਰਸਿਟੀ ਖੁੱਲ੍ਹੀ ਹੈ ਉੱਥੇ ਘੱਟੋ ਘੱਟ ਇੱਕ 14 ਦਿਨ ਦਾ ਕੋਰਸ ਜ਼ਰੂਰ ਕਰਨਾ ਚਾਹੀਦਾ ਕਿਉਂਕਿ ਫਿਰ ਉਹਨਾਂ ਦੀ ਸਾਰੀ ਦੁਨੀਆ ਆਉਣ ਵਾਲੇ 'ਚ ਉਹ ਖੁਦ ਵੀ ਬਦਲਣਗੇ ਔਰ ਜਾ ਕੇ ਜਿੱਥੇ ਜਿੱਥੇ ਜਾਣਗੇ ਉਹ ਇਸ ਆਨੰਦ ਦਾ ਮੈਸੇਜ ਜ਼ਰੂਰ ਦੇਣਗੇ ਇੱਕ ਅਲੱਗ ਕਿਸਮ ਦਾ ਮੈਨੂੰ ਲੱਗਦਾ ਕਿ ਇੱਕ ਕਮਿਊਨ ਬਣਿਆ ਹੋਇਆ ਜਿੱਥੇ ਦੇ ਕੇ ਕੁਛ ਆਪਣਾ ਵੰਡ ਕੇ ਲੋਕ ਖੁਸ਼ ਹੁੰਦੇ ਆ ਲੈ ਕੇ ਨਹੀਂ ਖੁਸ਼ ਹੁੰਦੇ ਦੇ ਕੇ ਖੁਸ਼ ਹੁੰਦੇ ਆ ਉੱਥੇ ਹੁਣ ਪ੍ਰਕਿਰਿਆ ਸਾਰੀ ਉਲਟ ਹੈਗੀ ਹਾਂਜੀ ਗਗਨ ਜੀ ਰਾਈਟ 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 ਸਰ ਪ੍ਰੋਫੈਸਰ ਸਾਹਿਬ ਨੇ ਜਿਹੜਾ ਬੇਗਮਪੁਰਾ ਵਾਲੀ ਯੂਨੀਵਰਸਿਟੀ ਦੀ ਗੱਲ ਕੀਤੀ ਹੈ ਇੱਕ ਨਵੀਂ ਉਪਮਾ ਇਸ ਨੂੰ ਕਹਿ ਲਿਆ ਜਾਵੇ ਨਵਾਂ ਇਸ ਨੂੰ ਸਿਮਿਲੀ ਕਹਿ ਲਿਆ ਜਾਵੇ ਕਿਸਾਨ ਅੰਦੋਲਨ ਦੀ ਕਿਸਾਨ ਯੂਨੀਵਰਸਿਟੀ ਜਿਸ ਤਰੀਕੇ ਡਿਫਾਈਨ ਕੀਤੀ ਔਰ 14 ਦਿਨਾਂ ਦਾ ਕੋਰਸ ਜਿਹੜਾ ਹੈਗਾ ਉਹ ਲੋਕਾਂ ਨੂੰ ਕਰਨਾ ਚਾਹੀਦਾ ਜਾ ਕੇ ਜਿਹੜੇ ਜਾ ਸਕਦੇ ਉਹਨੂੰ ਹਰ ਕੋਈ ਜਾ ਸਕਦਾ ਹਰ ਕੋਈ ਜਾ ਸਕਦਾ ਹਰ ਕਿਸੇ ਨੂੰ ਜਾਣਾ ਚਾਹੀਦਾ ਦੇਖਣਾ ਚਾਹੀਦਾ ਕਿਉਂਕਿ ਇਹ ਲੜਾਈ ਸਿਰਫ ਇਹ ਨਹੀਂ ਕਿ ਕਾਨੂੰਨਾਂ ਦੀ ਲੜਾਈ ਹੈ ਇਹ ਕਾਨੂੰਨੀ ਲੜਾਈ ਹੈਗੀ ਹੈ ਅੰਦੋਲਨ ਦੀ ਲੜਾਈ ਹੈਗੀ ਹੈ ਇਹ ਲੜਾਈ ਹੈਗੀ ਹੈ ਲੋਕਾਂ ਦੇ ਪਿਆਰ ਦੀ ਸਿਆਸਤ ਦੀ ਨਫ਼ਰਤ ਦੇ ਨਾਲ ਇਸ ਦੇ ਵਿੱਚ ਲੜਾਈ ਦੇ ਵਿੱਚ ਜਿੱਤੇਗਾ ਕੌਣ ਹਾਰ ਕਿਸ ਦੀ ਹੋਏਗੀ ਇਹ ਵਕਤ ਤੈਅ ਕਰੇਗਾ ਪਿਆਰ ਹਮੇਸ਼ਾ ਜਿੱਤਦਾ ਆਇਆ ਇਸ ਲਈ ਉਸ ਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ
पर नफरत किवें हारेगी वेखना यह है। प्रोफेसर साहब बहुत बहुत शुक्रिया थोड़ा साडे नाल गल करन दे लई, बहुत शॉर्ट नोटिस ते थोनों असी नाल जोड़िया सीगा, ते जिस तरीके अपनी यह गलबात हुई है सानूं यह लगता है कि लोग इसनूं सुनणगे भी, समझणगे भी, और यह जिहड़ा बेगमपुरा जिहड़ी थां हैगी है उत्थे लोग पहुँचणगे भी। अज दा मुद्दा दे विच असीं कोशिश यह समझण दी कीती सीगी कि केसां दे नाल इस अंदोलन ते फर्क की पएगा, अंदोलन ते फर्क जिहड़ा हैगा नैगेटिविटी जिहड़ी इस्तेमाल हो रही है उसका इक्को फर्क पै रहा, उसका इक्को असर पै रहा है कि अंदोलन उस तो बाद होर दूण सवाए होकर जिस तरीके कहा जाता है होर दूणा होकर जिहड़ा हैगा सामने आता है उही तस्वीर जिहड़ा हैगा इस तो बाद भी सामने आएगी, यह उम्मीद जिहड़ी हैगी की जाती है। अज दा मुद्दा दे विच इन्ना ही, इजाजत दिओ, धन्यवाद।